नमस्कार सिख्यार्थियों, अध्यापन खेतर नाल जुड़े हुए बखरे बखरे पेपरां दी तैयारी कर रहे अध्यापकां लई अज दी लड़ी विच असी लैके हाजर हाँ अगला टॉपिक चिल्ड्रन विद स्पैशल नीड्स, जिन्हां नूं के आम तौर ते CEWSN दे नाम नाल जाणिया जांदा है। यह टॉपिक असी दो वीडियोज़ विच कवर करांगे। यह बहुत ही महत्वपूर्ण टॉपिक है जिहड़ा कि केवल NTT दे सिख्यार्थियों लिए ही नहीं बल्कि किसी भी स्टेट या फिर सेंटर दे टीचर एलिजिबिलिटी टेस्ट दे विच भी बहुत ज़्यादा महत्वपूर्ण है। तो इसलिए असी इनू बहुत वाइडली कवर करन दी कोशिश कीती है। पार्ट वन दे विच असी पढ़ांगे कि CEWSN जिहड़े विद्यार्थी ने स्पैशल नीड्स वाले बच्चे ने वो किन्हां नूं कहा जांदा है, इहदा कॉन्सैप्ट की है ते किन्ने तरह दीआं डिजेबिलिटीज़ नूं असी चिल्ड्रन विद स्पैशल नीड्स दे नाल जोड़ सकदे हां। आओ असी इस नूं विस्तार पूर्वक डिस्कस करदे हां। सब तो पहला गल आउंदी है चिल्ड्रन विद स्पैशल नीड्स दा कॉन्सैप्ट कि स्पैशल लोड़ां वाले बच्चे किन्हां नूं कहा जा सकता है। एनी चाइल्ड रिक्वायरिंग अटेंशन ड्यू टू फिजिकल प्रॉब्लम्स और सफरिंग फिजिकल और इमोशनल डिस्ट्रेस कुड बी कंसीडर्ड एज चिल्ड्रन विद स्पैशल नीड्स। हरेक वो बच्चा जिन्हों किसे खास ध्यान की लोड़ पैंदी है, वक्रे ध्यान की लोड़ पैंदी है आम बच्चों नालों, कादे करके किसी भी शरीरक समस्या करके जां फिर किसी शरीरक जां भावनात्मक डिस्ट्रेस करके, किसी वक्रे जड़े उहदे उपर पिया होया कोई प्रैशर है उहदे करके, जिहड़ा कि मानसिक भी हो सकता है भावनात्मक भी हो सकता है। स्पैशल नीड्स इज अ टर्म विद मैनी डेफिनेशन। स्पैशल नीड विशेष लोड़ां दी जिहड़ी एक टर्मिनोलॉजी है, कॉन्सैप्ट है, इहदियां बहुत सारियां परिभाषावां दित्तियां गईयां ने, रेंजिंग फ्रॉम माइल्ड लर्निंग डिसेबिलिटीज जिहदे विच छोटियां जिहियां आम सधारण जिहियां सिक्खण दीआं जिहड़ियां डिसेबिलिटीज ने अपूर्तियां ने उहनां तों लै के सवेयर कोगनेटिव डिसेबिलिटीज ये शामिल ने जिन्हों असी मैंटल रिटार्डेशन का नाम दें। इस तो बिना टर्मिनल इलनैस भी ये शामिल है, फूड अलर्जीज नाल होने वाली बीमारियां जिन्हों करके बच्चों स्पैशल ध्यान की लोड़ पैंदी है, या फिर डिवेलपमेंटल डिले यानी कि बच्चे दे विकास की दर जो धीमी होंगी है, जोदा विकास है जोड़ा आम बच्चों नालों देरी नाल होंदा है, उसनों भी असी स्पैशल लोड़ों वाले बच्चों में कंसीडर करते। एक बार फिर सुनो, जिहड़े स्पैशल लोड़ां वाले बच्चे ने इन्हां दे विच सधारण जिहियां लर्निंग डिसेबिलिटीज तो लैके असी जिहड़ियां एक खास विशेष कोगनेटिव मानसिक डिसेबिलिटीज ने जिन्हों असी मैंटली रिटार्डनेशन कह दें वह शामिल है। इस तो इलावा कुछ बीमारियां या फिर उहदा विकास दा देरी नाल होना भी शामिल। वैन ए चाइल्ड नीड्स हैल्प आउटसाइड ऑफ द ऑर्डिनरी, जे सधारण शब्दों च गल कर लिए जदों किसी बच्चे नूं साडी मदद की लोड़ पैंदी है आम नालों ज़्यादा, आम नालों वध के, क्यों? बिकॉज दे हैव डिफरेंट नीड्स, क्योंकि उन्हां दीआं लोड़ां वक्खरियां होंदियां, दैट हैव टू बी मैट, जिन्हां नूं असीं पूरा करना हुंदा है, एंड डिफरेंट गोल्स टू अचीव, ते वक्खरे गोल्स की प्राप्ति लई। आम बच्चे लई साडा गोल कोई खास नहीं हुंदा, जो भी हुंदा सारे बच्चों लई इक सार हुंदा, क्योंकि साडा विकास गोल की हुंदा बच्चे का ऑलराउंड डिवेलपमेंट, तो उन्होंने असी बड़े ईजली गाइड कर सकते हैं। पर जो स्पैशल लोड़ों वाले बच्चे होंगे ने तो उन्होंने साडे उद्देश थोड़े वक्रे हो सकते हैं, क्योंकि इन्हों दौड़ा भी वक्रिया वक्रिया होंगे ने। फॉर एग्जाम्पल, एक बच्चा गूंगा तो बोला है, एक बच्चा लंगड़ा है, तो वो साढ़े उद्देश कॉमन नहीं हो सकते, वो साढ़े उद्देश वक्रे हो जाएंगे। जोड़े साढ़े डिवेलपमेंटल उद्देश है तो सेम हो, पर जोड़े उन्होंने स्पैशल लोड़ों रिलेटड गोल है वो थोड़े जे डिफरेंट हो। In order to understand children with special needs, we must know the different adjectives or terms by which they are often described. इन्हां बच्चों का CEWSN बच्चों का कॉन्सैप्ट समझने लई असी एक दो टर्म्स देख लिए जिन्हां नूं कि आम तौर पर इन्हां लई वरत लिया जाता है। Impairment, disability and handicaps are terms which are frequently used interchangeably. इन्हां बच्चों के लिए कई बार असी impairment word use कर लें, कई बार असी डिजेबिलिटी वर्ड यूज कर लें, तो कई बार असी हैंडीकैप्स वर्ड है जरा यूज़ कर लें, पर इन्हों के कॉन्सैप्ट थोड़ा जहा डिफरेंस है।
आओ देखते हैं एक की है। इंपेयरमेंट इज एनी स्ट्रक्चरल लॉस। स्ट्रक्चर होंगे ढांचा, साढ़े बॉडी के ढांचे के जो कोई कमी है, कोई चीज़ असी लॉस कर दी है किसी इंजरी करके, किसी एक्सीडेंट करके, दैट कैन बी कॉल्ड इंपेयरमेंट। यानी कि साड़ी बॉडी के कोई हिस्सा ही है नहीं। डिसेबिलिटी की है? साड़ी फंक्शनल इनकैपेबिलिटी, जो असी किसी काम को प्रॉपर नहीं कर सकते। फॉर एग्जाम्पल मान लो थोड़े ब्रेन से सट लगी, सट तुसी गिर गए, थोड़े सिर पर सट लगी जिदे करके थोड़े ब्रेन नु नुकसान हो गया, वह नुकसान के सिटे वजो उहदा कोई फंक्शनल पार्ट है जिहड़ा वह काम करना बंद कर गया, ठीक है। उहदे नाल तुहाडा कोई एरिया ब्रेन का ऐसा अफैक्ट हो गया जिहदे नाल तुहाडा बोलना या सुनना घट हो गया, उहनू असी डिसेबिलिटी कहांगे। एंड हैंडीकैप की है? एक सोशल डिसएडवांटेज है जिहड़ी कि कोई परसन एक्सपीरियंस कर दे। जदों किसी बच्चे दे विच कोई कमी हुंदी है तो फिर वह समाजिक तौर पर थोड़ा अपने आप नूं दूजिया नालों पछड़िया होया महसूस करता है, उसनूं असी हैंडीकैप का नाम दे दें। नैक्सट आती है जी क्लासीफिकेशन। CWSN बच्चों बहुत ही डिटेल दे विच पढ़न दे लई जरूरी है कि असी इन्हां दीआं कुछ क टाइप्स ने जिहड़ियां डिस्कस कर लईए, क्योंकि मैं तुहानूं पहलां भी दस्सिया है कि अध्यापन खेत्र नाल जुड़िया जिहड़ा भी मर्जी पेपर होवे इस टॉपिक तो बिना अधूरा है। यह टॉपिक बहुत ही इंपॉर्टेंट है ते अजकल दी बहुत ज़्यादा वड्डी डिमांड है। तो सब तो पहला आती है कोगनीटिव डिसेबिलिटी। कोगनीटिव का जिहड़ा शब्द है, सब तो पहला इहदे बारे तुहानूं पता होना चाहिए। कोगनीटिव वर्ड है जिहड़ा दैट इज रिलेटड टू फंक्शनिंग ऑफ द ब्रेन। ये साढ़े दिमाग की फंक्शनिंग नाल रिलेटड है। तो कहन दा भाव जदों साढ़े दिमाग की फंक्शनिंग दे विच कोई कमी आ जाती है, दैट मे बी कॉल्ड कोगनीटिव डिसेबिलिटी। अ टर्म यूज्ड व्हेन ए पर्सन हैज सर्टेन लिमिटेशंस इन मेंटल फंक्शन। देखो किसी भी कारण करके जो किसी व्यक्ति की मेंटल फंक्शनिंग दे विच कोई लिमिटेशन आ जाती है तो इन स्किल्स सच एज कम्यूनिकेटिंग, टेकिंग केयर ऑफ हिम और हर सैल्फ एंड सोशल स्किल्स, तो ये सिटे वजो उन्हों कम्यूनीकेशन दे विच अपना ध्यान रखने दे विच ते समाजिक विकास दे विच उहदियां जिहड़ियां समाजिक कौशल ने घट विकसित होंदे ने। दीज लिमिटेशन विल कॉज ए चाइल्ड टू लर्न एंड डेवलप मोर स्लोली दैन ए टिपिकल चाइल्ड। आम बच्चों नालों अजिहा बच्चा थोड़ा हौली हौली ते देरी नाल विकसित होंदा। करंटली कोगनेटिव डिसेबिलिटी इज यूज टू रिप्लेस द ओल्डर टर्म्स मैंटल रिटार्डेशन, मैंटली हैंडीकैप। पहला जिहड़े ये शब्द सी कोगनेटिव डिसेबिलिटी की थान पर असी आम तौर पर ही मैंटली रिटार्डेशन वर्ड यूज करते सी जां मैंटली हैंडीकैप्ड यूज करते सी। ए मैंटली चैलेंज्ड चाइल्ड जिहड़ा कि मैं हुणे दस्सिया कि जिन्हां नूं असीं पहलां मैंटली रिटार्डड चाइल्ड जां मैंटली हैंडीकैप्ड चाइल्ड कहिंदे सी, पर अजकल असीं इन्हां नूं कोगनीटिव डिसेबल चाइल्ड कहिंदे आ। उह की ने? उहनां दा जिहड़ा IQ हुंदा उह एवरेज बच्चां नालों घट हुंदा, इन्ना कु घट हुंदा कि कई वारी इन्ना लो लैवल ते हुंदा कि सम ऑफ दैम कैन बी ट्रेनड इन क्लास फॉर नॉर्मल चिल्ड्रन। कुछ बच्चों नूं तां असीं आम क्लास दे विच बिठा के थोड़ी ट्रेनिंग दे सकते हैं तो उन्होंने अपने लिए तो साडे नेशन दे लिए यूजफुल बना सकते हैं, एंड कैन बी मेड यूजफुल फॉर दैमसेल्वस एंड द नेशन। बट अदरस आर सो मैंटली डेफिशेंट दैट दे कैन नॉट बी ट्रेनड फॉर एनी वर्क। मतलब जिहड़ी यह मैंटल रिटार्डेशन है ये वेरी करती है कि कई बच्चों के विच तां बहुत ज़्यादा हो सकती है, कई दे विच घट हो सकती है, कई दा मैंटल लैवल इन्ना कु हुंदा कि उन्होंने असी क्लास के बिठा के दूजे बच्चों के नाल बिठा के ट्रेनिंग दे सकते हैं, ठीक है। असी उन्हां जिन्हां नहीं उन्होंने पढ़ा सकते क्योंकि उन्होंने मैंटल पूरी तरह दिमाग है जिहड़ा विकसित नहीं होया हुंदा, मैंटल लैवल पूरा डेवलप नहीं होया हुंदा, बट वी कैन ट्रेन दैमसेल्फ, ठीक है। बट कुछ इन्ने कु ज़्यादा मैंटली डेफिशेंट होंदे ने कि असी उन्हां नूं किसे काम की ट्रेनिंग भी नहीं दे सकते। दे आर फुली डिपेंडेंट ऑन अदरस, वो पूरी तरह दूजों के उपर निर्भर होंदे ने। तो कुछ बच्चे ऐसे भी होंगे ने जिन्हों का मैंटल लैवल बहुता ज़्यादा घट नहीं होंगे, नॉर्मल बच्चों तो थोड़ा जहा लोअर लैवल पर होंगे। इन्हों बच्चों असी थोड़ा देरी नाल ते विशेष ट्रेनिंग के माध्यम नाल एजुकेबल कर सकते हैं, यानी कि सिक्ख्या प्रदान कर सकते हैं। नो डाउट इन्हों की सिक्ख्या लैन की दर स्लो होंगी है, पर असी इन्हों सिक्ख्या तो वांझे नहीं रख सकते। नैक्सट आता जी क्लासीफिकेशन, देख लो क्योंकि कई बार ये उपर भी क्वेश्चन पूछ लिया जाता है। जिहड़ी माइल्ड रिटार्डेशन है उहदा जिहड़ा लैवल है
ਜਿਹਦੇ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਅਸੀਂ ਮਤਲਬ ਐਜੂਕੇਬਲ ਬੱਚੇ ਨੇ ਜਿਨ੍ਹਾਂ ਨੂੰ ਪੜ੍ਹਾ ਸਕਦੇ ਹਾਂ। ਇਹਨਾਂ ਦਾ ਰੇਂਜ 50 ਤੋਂ 75 ਹੁੰਦਾ ਹੈ। ਇਹਨਾਂ ਦੇ ਲਈ ਸਲੋ ਲਰਨਰਸ ਟਰਮ ਵੀ ਯੂਜ਼ ਕਰ ਲਈ ਜਾਂਦੀ ਹੈ ਜਾਂ ਬਾਰਡਰ ਲਾਈਨ ਕੇਸਿਸ ਵੀ ਇਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ। ਮੋਡਰੇਟ ਜਿਨ੍ਹਾਂ ਦੀ ਮੈਂਟਲ ਰੈਡੇਸ਼ਨ ਬਹੁਤੀ ਨਹੀਂ ਹੁੰਦੀ ਦੇ ਕੈਨ ਬੀ ਟ੍ਰੇਨਡ, ਇਹਨਾਂ ਨੂੰ ਅਸੀਂ ਟ੍ਰੇਨ ਕਰ ਸਕਦੇ ਹਾਂ। ਸਵੇਅਰਲੀ ਮੈਂਟਲੀ ਰਿਟਾਰਡਡ ਜਿਨ੍ਹਾਂ ਦਾ IQ ਬਹੁਤ ਹੀ ਘੱਟ ਹੈ 20 ਤੋਂ 34, ਇਹ ਲਗਭਗ ਹਲਕੀਆਂ ਮੋਟੀਆਂ ਆਪਣੇ ਆਪ ਦੀਆਂ ਕਿਰਿਆਵਾਂ ਤਾਂ ਕਰ ਸਕਦੇ ਨੇ ਪਰ ਇਹਨਾਂ ਨੂੰ ਅਸੀਂ ਟ੍ਰੇਨ ਨਹੀਂ ਕਰ ਸਕਦੇ, ਮਤਲਬ ਇਹ ਦੂਜਿਆਂ ਲਈ ਯੂਸਫੁਲ ਨਹੀਂ ਹੋ ਸਕਦੇ, ਹਲਕੇ ਹਲਕੇ ਆਪਣੇ ਕੰਮ ਕਰ ਸਕਦੇ ਨੇ। ਅਤੇ ਪ੍ਰੋਫਾਊਂਡ ਮੈਂਟਲੀ ਰਿਟਾਰਡਡ ਤਾਂ ਉਹ ਬੱਚੇ ਨੇ ਬਿਲੋ 20 ਨੇ ਜਿਨ੍ਹਾਂ ਨੂੰ ਆਪਣੀ ਵੀ ਸੁੱਧ ਬੁੱਧ ਨਹੀਂ ਹੈਗੀ, ਜਿਹੜੇ ਪੂਰੀ ਤਰ੍ਹਾਂ ਸਾਡੇ ਉੱਪਰ ਨਿਰਭਰ ਨੇ। ਹੁਣ ਜਿਹੜਾ ਪ੍ਰਭਾਵ ਕੀ ਪੈਂਦਾ ਕੋਗਨੇਟਿਵ ਇੰਪੇਅਰਮੈਂਟ ਦਾ ਜਾਂ ਡਿਸੇਬਿਲਿਟੀ ਦਾ, ਇਹਨਾਂ ਨੂੰ ਮੈਮਰੀ ਪ੍ਰੋਬਲਮਸ ਹੋ ਸਕਦੀਆਂ ਨੇ, ਅਵੇਅਰ ਨਹੀਂ ਹੁੰਦੇ ਇਹ ਆਪਣੇ ਪ੍ਰਤੀ ਅਤੇ ਸੁਸਾਇਟੀ ਦੇ ਪ੍ਰਤੀ, ਪ੍ਰੋਬਲਮ ਸੋਲਵ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦਾ ਮੈਂਟਲ ਲੈਵਲ ਨਹੀਂ ਵਿਕਸਿਤ ਹੋਇਆ। ਲੈਂਗੁਏਜ ਡਿਫੀਕਲਟੀਜ਼ ਹੋ ਸਕਦੀਆਂ, ਲੈਂਗੁਏਜ ਡਿਫੀਕਲਟੀਜ਼ ਕਰਕੇ ਇਹਨਾਂ ਦੀ ਅੰਡਰਸਟੈਂਡਿੰਗ ਵੀ ਪੂਅਰ ਹੁੰਦੀ ਹੈ ਅਤੇ ਇਹ ਲਿਖ ਜਾਂ ਬੋਲ ਵੀ ਪ੍ਰੋਪਰਲੀ ਨਹੀਂ ਸਕਦੇ, ਯਾਨੀ ਕਿ ਆਪਣੀ ਐਕਸਪ੍ਰੈਸ਼ਨ ਨਹੀਂ ਦੇ ਸਕਦੇ। ਨੈਕਸਟ ਜਿਹੜਾ ਸਾਡਾ ਇੰਪੇਅਰਮੈਂਟ ਹੈ ਦੈਟ ਇਜ਼ ਹੀਅਰਿੰਗ ਇੰਪੇਅਰਮੈਂਟ। ਹੀਅਰਿੰਗ ਇੰਪੇਅਰਮੈਂਟ ਕੀ ਚੀਜ਼ ਹੈ? ਹੀਅਰਿੰਗ ਇੰਪੇਅਰਮੈਂਟ ਮੀਨਸ ਐਨੀ ਡਿਗਰੀ ਐਂਡ ਟਾਈਪ ਆਫ ਆਡੀਟਰੀ ਡਿਸਆਰਡਰ, ਇਹ ਸਾਡੇ ਸੁਣਨ ਨਾਲ ਸੰਬੰਧਿਤ ਡਿਸਆਰਡਰ ਹੈ। ਵਾਈਲ ਡੈਫਨੈਸ ਮੀਨਸ ਐਨ ਐਕਸਟ੍ਰੀਮ ਇਨਏਬਿਲਿਟੀ ਟੂ ਡਿਸਕ੍ਰੀਮੀਨੇਟ ਕਨਵਰਜੇਸ਼ਨਲ ਸਪੀਚ ਥਰੂ ਦਾ ਈਅਰ। ਡੈਫਨੈਸ ਇਹਦੀ ਇੱਕ ਬਹੁਤ ਹੀ ਹਾਈ ਲੈਵਲ ਦੀ ਜਾਂ ਇਹ ਕਹਿ ਲਓ ਕਿ ਬਹੁਤ ਉੱਚੇ ਪੱਧਰ ਦੀ ਡਿਸੇਬਿਲਿਟੀ ਹੈ ਜਿੱਥੇ ਸਾਨੂੰ ਆਮ ਕਹੀ ਹੋਈ ਗੱਲਬਾਤ ਵੀ ਅਸੀਂ ਪਛਾਣ ਨਹੀਂ ਸਕਦੇ, ਸੁਣ ਨਹੀਂ ਸਕਦੇ ਆਪਣੇ ਕੰਨਾਂ ਨਾਲ। ਚਿਲਡਰਨ ਵਿਦ ਹੀਅਰਿੰਗ ਇੰਪੇਅਰਡ ਦੈਨ ਆਰ ਦੋਜ਼ ਹੂ ਕਾਂਟ ਯੂਜ਼ ਦੀਅਰ ਹੀਅਰਿੰਗ ਫਾਰ ਕਮਿਊਨੀਕੇਸ਼ਨ। ਤਾਂ ਅਸੀਂ ਇਹ ਕਹਿ ਸਕਦੇ ਹਾਂ ਆਮ ਸ਼ਬਦਾਂ ਦੇ ਵਿੱਚ ਕਿ ਹੀਅਰਿੰਗ ਇੰਪੇਅਰਡ ਬੱਚੇ ਉਹ ਹੁੰਦੇ ਨੇ ਜਿਹੜੇ ਕਿ ਆਪਣੀ ਸੁਣਨ ਸ਼ਕਤੀ ਦਾ ਇਸਤੇਮਾਲ ਨਹੀਂ ਕਰ ਸਕਦੇ ਕਮਿਊਨੀਕੇਸ਼ਨ ਦੇ ਲਈ, ਗੱਲਬਾਤ ਦੇ ਲਈ। ਜੇ ਗੱਲਬਾਤ ਸੁਣੇਗੀ ਨਹੀਂ ਤਾਂ ਫਿਰ ਬੋਲਣਗੇ ਵੀ ਕਿੱਦਾਂ, ਕੀ ਰਿਸਪੋਂਡ ਕਰਨਗੇ? ਪੀਪਲ ਵਿਦ ਅ ਲੈਸਰ ਡਿਗਰੀ ਆਫ ਹੀਅਰਿੰਗ ਇੰਪੇਅਰਮੈਂਟ ਆਰ ਕਾਲਡ ਹਾਰਡ ਆਫ ਹੀਅਰਿੰਗ। ਜਿਨ੍ਹਾਂ ਦੀ ਜਿਹੜੀ ਹੀਅਰਿੰਗ ਇੰਪੇਅਰਮੈਂਟ ਦੀ ਡਿਗਰੀ ਘੱਟ ਹੈ, ਮਤਲਬ ਜਿਨ੍ਹਾਂ ਨੂੰ ਥੋੜ੍ਹੀ ਦਿੱਕਤ ਹੈ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਹਾਰਡ ਆਫ ਹੀਅਰਿੰਗ, ਯਾਨੀ ਕਿ ਇਹ ਕਿਨੇ ਥੋੜ੍ਹੇ ਜਿਹੇ ਉੱਚਾ ਸੁਣਨ ਵਾਲੇ ਨੇ। ਯੂਜਲੀ ਅ ਪਰਸਨ ਇਜ਼ ਕੰਸਿਡਰਡ ਡੈਫ, ਇੱਕ ਬੰਦੇ ਨੂੰ ਅਸੀਂ ਬੋਲਾ ਕਦੋਂ ਕਹਿੰਦੇ ਹਾਂ? ਜਿਹਨੂੰ ਬਿਲਕੁਲ ਹੀ ਨਹੀਂ ਸੁਣਦਾ। ਵੈਨ ਸਾਊਂਡ ਮਸਟ ਰੀਚ ਐਟਲੀਸਟ 90 ਡੈਸੀਬਲ, ਜਦੋਂ ਉਹਦੇ ਕੰਨ ਨੂੰ ਸੁਣਨ ਲਈ ਘੱਟੋ ਘੱਟ 90 ਡੈਸੀਬਲ ਦੀ ਆਵਾਜ਼ ਚਾਹੀਦੀ ਹੈ, ਜਿਹੜੀ ਕਿ ਸਾਡੀ ਆਮ ਗੱਲਬਾਤ ਨਾਲੋਂ 5 ਤੋਂ 10 ਗੁਣਾ ਉੱਚੀ ਹੈ, ਯਾਨੀ ਕਿ ਆਮ ਬੰਦੇ ਲਈ ਤਾਂ ਉਹ ਸ਼ੋਰ ਤੋਂ ਵੀ ਵੱਧ ਜੂਗੀ। 85 ਡੈਸੀਬਲ ਤੋਂ ਬਾਅਦ ਤਾਂ ਸਾਨੂੰ ਸ਼ੋਰ ਵੀ ਬਹੁਤ ਉੱਚੀ ਸੁਣਨ ਲੱਗ ਜਾਂਦਾ ਹੈ, ਅਤੇ ਇਹਨਾਂ ਨੂੰ ਤਾਂ ਸੁਣਨ ਲਈ 90 ਡੈਸੀਬਲ ਚਾਹੀਦੇ ਨੇ। ਐਂਡ ਈਵਨ ਐਂਪਲੀਫਾਈਡ ਸਪੀਚ, ਜੇ ਅਸੀਂ ਇਹਨਾਂ ਨੂੰ ਸਪੀਕਰ ਲਗਾ ਕੇ ਵੀ ਸੁਣਾਉਣਾ ਚਾਹੀਏ ਤਾਂ ਵੀ ਇਹ ਸਮਝ ਨਹੀਂ ਸਕਣਗੇ, ਕਾਂਟ ਬੀ ਅੰਡਰਸਟੂਡ। ਹੀਅਰਿੰਗ ਇੰਪੇਅਰਮੈਂਟ ਹੈ ਜਿਹੜੀ, ਇਹਦੇ 2 ਕਾਰਨ ਹੋ ਸਕਦੇ ਨੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਹਰ ਤਰ੍ਹਾਂ ਦੀ ਇੰਪੇਅਰਮੈਂਟ ਨੂੰ, ਕਿਉਂਕਿ ਅਸੀਂ CWSN ਨਾਲ ਡੀਲ ਕਰ ਰਹੇ ਹਾਂ, ਬਹੁਤ ਡਿਟੇਲ 'ਚ ਪੜ੍ਹਾਂਗੇ, ਹਰੇਕ ਦੇ ਕਾਰਨ ਅਤੇ ਪ੍ਰਭਾਵ ਅਸੀਂ ਪੜ੍ਹਾਂਗੇ। ਹੀਅਰਿੰਗ ਇੰਪੇਅਰਮੈਂਟ ਮੇ ਬੀ ਸੈਂਸੀਓ ਨਿਊਰਲ, ਮਤਲਬ ਇਹ ਇਹਨਾਂ ਦੀ ਨਰਵਸ ਸਿਸਟਮ ਨਾਲ ਸੰਬੰਧਿਤ ਹੋ ਸਕਦੀ ਹੈ, ਔਰ ਕੰਡਕਟਿਵ, ਅਤੇ ਜਿਹੜਾ ਬਾਹਰਲਾ ਸਿਸਟਮ ਹੈ ਸੈਂਸਰੀ ਉਹਦੇ ਨਾਲ ਵੀ ਸੰਬੰਧਿਤ ਹੋ ਸਕਦੀ ਹੈ, ਯਾਨੀ ਕਿ ਇਹਦੇ ਵਿੱਚ ਤਾਂ ਦੋਨਾਂ ਦੇ ਵਿੱਚ ਜਿਹੜਾ ਕਨੈਕਸ਼ਨ ਹੈ ਜਿਹੜਾ ਸੈਂਸਰੀ ਅਤੇ ਨਿਊਰਲ ਉਹ ਅਫੈਕਟ ਹੋਊਗਾ, ਅਤੇ ਇਹਦੇ ਵਿੱਚ ਉਹਦਾ ਬਾਹਰਲਾ ਭਾਗ ਅਫੈਕਟ ਹੋਊਗਾ ਕੰਨ ਦਾ। ਸੈਂਸੀਓ ਨਿਊਰਲ ਹੀਅਰਿੰਗ ਲੋਸ ਇਨਵੋਲਵਸ ਡੈਮੇਜ ਟੂ ਦਾ ਆਡੀਟਰੀ ਪਾਥਵੇਜ਼। ਆਡੀਟਰੀ ਪਾਥਵੇ ਕੀ ਆ? ਸੁਣਨ ਦਾ ਉਹ ਪੈਸੇਜ ਹੈ ਜਿਹਦੇ ਥਰੂ ਸਾਡੀ ਜਿਹੜੀ ਆਡੀਟਰੀ ਨਰਵ ਹੈ, ਜਿਹੜੀਆਂ ਸੁਣਨ ਦੀਆਂ ਜਿਹੜੇ ਸਾਡੇ ਸੰਦੇਸ਼ ਨੇ ਦਿਮਾਗ ਤੱਕ ਲੈ ਕੇ ਜਾਂਦੀ ਹੈ ਵਿਦ ਇਨ ਦਾ ਸੈਂਟਰਲ ਨਰਵਸ ਸਿਸਟਮ, ਯਾਨੀ ਕਿ ਇਹ ਜਿਹੜਾ ਲੋਸ ਹੈ ਹੀਅਰਿੰਗ ਇੰਪੇਅਰਮੈਂਟ ਹੈ ਸੈਂਸੀਓ ਨਿਊਰਲ, ਇਹ ਸਾਡੇ ਬ੍ਰੇਨ ਨਾਲ ਜੁੜੀ ਹੋਈ ਹੈ, ਸੈਂਟਰਲ ਨਰਵਸ ਸਿਸਟਮ ਨਾਲ ਜੁੜੀ ਹੋਈ ਹੈ। ਜਦੋਂ ਉੱਥੋਂ ਸਾਡੇ ਕੰਨ ਨੂੰ ਆਉਣ ਵਾਲੀ ਜਿਹੜੀ ਨਰਵ ਹੈ ਉਹਦੇ ਵਿੱਚ ਕੋਈ ਸਮੱਸਿਆ ਆ ਜਾਂਦੀ ਹੈ ਤਾਂ ਸੈਂਸੀਓ ਨਿਊਰਲ ਹੀਅਰਿੰਗ ਲੋਸ ਕਿਹਾ ਜਾਂਦਾ ਹੈ। ਬਿਗਨਿੰਗ ਵਿਦ ਦਾ ਕੋਕਲੀਆ ਐਂਡ ਦਾ ਆਡੀਟਰੀ ਨਰਵ ਐਂਡ ਇਨਕਲੂਡਿੰਗ ਦਾ ਬ੍ਰੇਨ ਸਟੈਮ ਐਂਡ ਸੈਰੇਬਲੇ ਕੋਰਟੈਕਸ, ਮਤਲਬ ਇਹ 4 ਹਿੱਸੇ ਨੇ ਜਿਹੜੇ ਸਾਡੇ ਬ੍ਰੇਨ ਨੂੰ ਕੰਨ ਨਾਲ ਜੋੜਦੇ ਨੇ। ਆਡੀਟਰੀ ਨਰਵ ਹੋਗੀ, ਕੋਕਲੀਆ ਕੰਨ ਦਾ ਇੰਟਰਨਲ ਪਾਰਟ ਹੈ, ਬ੍ਰੇਨ ਸਟੈਮ ਹੋਗੀ ਅਤੇ ਸੈਰੇਬਲ ਕੋਰਟੈਕਸ ਹੋਗੇ ਬ੍ਰੇਨ ਦਾ ਉਹ ਏਰੀਆ ਜਿੱਥੇ ਇਹ ਨਰਵਸ ਜਾ ਕੇ ਪ੍ਰੋਸੈਸ ਹੁੰਦੀਆਂ ਨੇ। ਇਹਨਾਂ 4 ਖੇਤਰਾਂ 'ਚੋਂ ਕਿਸੇ ਨਾਲ ਵੀ ਸੰਬੰਧਿਤ ਕੋਈ ਸਮੱਸਿਆ ਆ ਜਾਵੇ ਤਾਂ ਅਸੀਂ ਇਹਨੂੰ ਸੈਂਸੀਓ ਨਿਊਰਲ ਹੀਅਰਿੰਗ ਲੋਸ ਕਵਾਂਗੇ। ਕੰਡਕਟਿਵ ਹੀਅਰਿੰਗ ਲੋਸ ਕੀ ਹੁੰਦਾ? ਆਊਟਰ ਜਾਂ ਮਿਡਲ ਈਅਰ ਨੂੰ ਜਦੋਂ ਕੋਈ ਡੈਮੇਜ ਹੋ ਜਾਂਦਾ ਜਿਹਦੇ ਕਰਕੇ ਜਿਹੜੀਆਂ ਸਾਡੀਆਂ ਸਾਊਂਡ ਵੇਵਸ ਨੇ ਬਾਹਰੋਂ
कोकलिया तक पहुँच नहीं सकदियाँ, साढ़े इंटरनल ईयर तक पहुँच नहीं सकदियाँ, ईयर ड्रम तक पहुँच नहीं सकदियाँ। द मेन कॉजेज ऑफ डेफनेस की हो सकते हैं, हैरिडिटी भी हो सकता है, यानी कि बच्चा बचपन तो जन्म तो ही बौला हो, किसी दुर्घटना का शिकार भी हो सकता है, किसी बीमारी का, बीमारी वह कोई ब्रेन नाल संबंधित भी हो सकती है, कान नाल संबंधित कोई इनफेक्शन भी हो सकती है। इनफ्लुएंस ऑफ हीयरिंग इंपेयरमेंट की आ, अ हीयरिंग इंपेयर्ड चाइल्ड मेनली जिहड़ा कि सवेयर तो लैके प्रोफाउंड हीयरिंग लॉस है, नीड्स टू स्पेंड कॉन्सिडरेबल टाइम ऑफ लर्निंग लैंग्वेज, तो इनू भाषा सीखने के उपर बहुत ज़्यादा समा लगता है। एंड स्पीच एज कम्यूनीकेशन स्किल्स, मतलब उन्होंने गलबात करनी सिखाने के उत्ते बहुत समा लगता है, जिदे फिर जड़ा कि वो एजुकेशन गेन करने के सोशल स्किल्स डिवेलप करने के सहायक होंगे, यानी कि इन्हों पढ़ाने के लिए सानू विशेष यत्न है जोड़े करने पैंदे ने। नैक्सट आता है जी साडा स्पीच इंपेयरमेंट, जिमें कि तुम देख रहे हो इतने बच्चा बोलन दे विच कुछ दिक्कत महसूस कर रहा है, तो एक स्पीच थेरेपिस्ट बैठ के इनू गाइड कर रहा भी किमें इन्हें जोड़े अक्षर ने प्रोनाउंस करने ने। स्पीच इंपेयरमेंट मे रेंज फ्रॉम प्रॉब्लम विद एक्सप्रैशन और वॉइस स्ट्रेंथ टू कंप्लीट वॉइसलैसनैस, मतलब स्पीच इंपेयरमेंट च भी उही चीज़ आ गई कि नॉर्मल माइल्ड टू सवेयर हो सकती है। माइल्ड दे विच की हो सकता है, बच्चे एक्सप्रैशन दे विच बच्चे नूं बोलन च दिक्कत हो सकती है, जिन्हों असीं तुतलापन कह दें जां फिर हक पा के बोलना आ गया, तो पूरी तरह ही ना बोलना वॉइसलैसनैस, ये प्रोफाउंड जां सवेयर होगी। क्रॉनिक हॉर्सनैसनैस, स्टटरिंग और स्टैमरिंग, जिहड़ी गल मैं हुणी तुहानूं दस्सिया थथला के बोलना जां फिर हक पाउणा। स्पीच डिफिकल्टीज कैन ऑलसो बी एसोसीएटड विद सेरेबल पैलसी। सेरेबल पैलसी एक मतलब कंडीशन है जिदे विच तुहाडे ब्रेन का जिहड़ा पार्ट है जिहड़ा कि तुहाडी स्पीच नूं प्रोसैस करता है वह अफेक्ट होया वे। हीयरिंग इंपेयरमेंट करके भी स्पीच की इंपेयरमेंट हो सकती है, तुहानूं पहलां ही दस्सिया सी कि जे अगर किसी बच्चे नूं सुनेगा नहीं प्रोपर तो वह बोलन च भी दिक्कत महसूस करेगा। असी भाषा किवें सीखते हैं, जदों साडा टीचर बोल बोल के सानू दसदा है कि कित्थों किहड़ा अक्षर प्रोनाउंस करना है, जे सानू वह सुनन करके असी उहनूं सीख ही नहीं सके तो फिर असी बोलन च भी डिफिकल्टी महसूस करांगे। एंड ब्रेन इंजरी, चिल्ड्रन विद स्पीच डिफिकल्टीज मे हैव डिफिकल्टी टू अंडरस्टैंड एंड हैव डिफिकल्टी इन एक्सप्रैसिंग आइडियाज, तो स्पीच डिफिकल्टी वाले बच्चों नूं भाषा नूं समझन दे विच ते भाषा एक्सप्रैस करन दे विच अपने आइडियाज नूं एक्सप्रैस करन दे विच दोनों च ही दिक्कत आउंदी है। कॉजेज की ने, नंबर ऑफ कंडीशनस पहलां ही दस्सिया सी तुहानूं, मैंटल रिटार्डेशन भी इहदा कारण हो सकती है, हीयरिंग इंपेयरमेंट भी कारण हो सकती है, तो कोई ना कोई बिहेवियरल डिसऑर्डर। बिहेवियरल डिसऑर्डर मतलब इन्ना स्ट्रैस दे विच है बच्चा, किसी नाल गल ही नहीं करना चाह रहा, अगर गल नहीं करेगा किसी के आइडियाज सुनेगा नहीं तो अपने एक्सप्रैस किदा करेगा, जिदे करके उहदी जिहड़ी स्पीच है वह डिले हो सकती है। इनफ्लुएंस ऑफ हीयरिंग इंपेयरमेंट की है, सफरिंग फ्रॉम ए स्पीच डिसऑर्डर कैन हैव नैगेटिव सोशल इफेक्ट, तो बच्चे के उपर समाजिक प्रभाव है जी, समाजिक ग्रोथ है वह रुक जाती है, वो नैगेटिव प्रभाव पैदा है आम तौर पर यंग चिल्ड्रन के उपर। दोज विद अ स्पीच डिसऑर्डर कैन बी टारगेट्स ऑफ बुलिंग, तो इन्हों का मजाक बनाया जाता है, देखो कोई तुतला बच्चा होंगे थतला ज हक पाँदा तो असं आम ही देखते हैं क्लास के मजाक बना के बोलिया जाता है, जिदे करके उसकी सैल्फ इस्टीम है, द बुलिंग कैन रिजल्ट इन डिक्रीज सैल्फ इस्टीम, तो उहदा जिहड़ा आत्म विश्वास है वह घटना शुरू हो जाता है, जिदे करके बच्चे की परसनैलिटी है जी प्रॉपर डिवेलप नहीं हो पाती। देखो अगे आ गया, इतने एक बंदा स्टिक लैके चल रहा है, क्यों चल रहा, एक ऐनक लगी हुई है इस चीज़ की निशानी है। देखो इतों ये पता लग रहा कि बंदे नूं प्रॉपर दिख नहीं रहा, तो हुण असीं अगली चीज़ डिस्कस कर रहे हैं विजुअल इंपेयरमेंट। विजुअल इंपेयरमेंट इनकलूड्स चिल्ड्रन विद पुअर विजन, हरेक तरह की जिहड़ी डिजेबिलिटी असीं पढ़ांगे उहदे विच जिहड़ी उहदी डिग्री है वह बहुत लो तो हाई हो सकती है, यानी कि पुअर विजन वाले बच्चों भी विजुअल इंपेयरमेंट च लिया जा सकता है। चिल्ड्रन हू कैन सी लाइट बट नो शेप्स, वह बच्चे जिहड़े हल्का हल्का देख तो सकते हैं पर उन्होंने पछाण नहीं आती किसी चीज़ की। चिल्ड्रन हू हैव नो परसैप्शन ऑफ लाइट एट ऑल, तो वह बच्चे जिहड़े पूरी तरह अन्ने ने जिन्होंने लाइट ना की कोई चीज़ ही नज़र नहीं आती। A child is termed legally blind when its visual acuity is 20/200,
ਜਦੋਂ ਉਹਦੀ ਜਿਹੜੀ ਵਿਜ਼ੂਅਲ ਕਪੈਸਿਟੀ ਹੈ ਇੱਕ ਵਟੇ ਦਸਵਾਂ ਹਿੱਸਾ, ਦੇਖੋ 20/200 ਨੂੰ ਜੇ ਅਸੀਂ ਕੱਟੀਏ ਇੱਕ ਵਟੇ ਦਸਵੇਂ ਹਿੱਸੇ ਤੋਂ ਵੀ ਘੱਟ ਹੁੰਦੀ ਹੈ ਔਰ ਵਰਸ, ਤੇ ਇਸ ਤੋਂ ਵੀ ਜੇ ਬੁਰੀ ਹਾਲਤ ਹੈ ਕਰੈਕਸ਼ਨ, ਮਤਲਬ ਸਾਰੀਆਂ ਕੋਸ਼ਿਸ਼ਾਂ ਦੇ ਬਾਅਦ ਐਨਕ ਲਗਾ ਕੇ ਆਪਰੇਸ਼ਨ ਵਗੈਰਾ ਕਰਕੇ ਹਰ ਚੀਜ਼ ਚੈੱਕ ਕਰਨ ਤੋਂ ਬਾਅਦ ਅਗਰ ਉਹਦੀ ਜਿਹੜੀ ਦੇਖਣ ਦੀ ਸ਼ਮਤਾ ਹੈ, ਸ਼ਾਰਪਨੈਸ ਆਫ ਵਿਜ਼ਨ ਹੈ ਜਿਹੜੀ 20/200 ਹੈ, ਠੀਕ ਹੈ, ਜਿਹੜੀ ਕਿ ਵਿਜ਼ਨ ਹੈ ਉਹ 20 ਡਿਗਰੀਜ਼ ਤੋਂ ਘੱਟ ਹੈ, ਤਾਂ ਫਿਰ ਕੀ ਹੈ ਮਤਲਬ ਬੈਸਟ ਆਈ ਆਫਟਰ ਕਰੈਕਸ਼ਨ, ਤਾਂ ਇੱਦਾਂ ਦੇ ਬੱਚਿਆਂ ਨੂੰ ਅਸੀਂ ਪੂਰੀ ਤਰ੍ਹਾਂ ਬਲਾਈਂਡ ਡਿਕਲੇਅਰ ਕਰਦੇ ਹਾਂ। ਲੋਅ ਵਿਜ਼ਨ ਦੇ ਵਿੱਚ ਕੀ ਆਉਂਦਾ ਪ੍ਰੋਬਲਮਸ ਆਫਟਰ ਕਰੈਕਸ਼ਨ, ਇਸ ਲਈ ਲਿਖਿਆ ਵੀ ਇਹ ਐਨਕ ਲਾਉਣ ਤੋਂ ਬਾਅਦ ਦੀ ਗੱਲ ਹੈ। ਮੰਨ ਲਓ ਮੇਰੀ ਨਿਗਾਹ ਦਾ 1 ਨੰਬਰ ਹੈ, ਐਨਕ ਲਾ ਕੇ ਠੀਕ ਹੋ ਗਿਆ, ਦੈਟ ਇਜ਼ ਨੋਟ ਇਨਕਲੂਡਡ ਇਨ ਲੋਅ ਵਿਜ਼ਨ, ਠੀਕ ਹੈ। ਲੋਅ ਵਿਜ਼ਨ ਉਹ ਹੈ ਜਿਹੜਾ ਕਰੈਕਸ਼ਨ ਤੋਂ ਬਾਅਦ ਵੀ ਜਿਹਨੂੰ ਸਮੱਸਿਆ ਹੈ, ਜਿਵੇਂ ਡਿਮ ਦਿਖਦਾ, ਹੈਜ਼ੀਨੈਸ, ਧੁੰਦਲਾ, ਅਸਪਸ਼ਟ ਦਿਖਦਾ, ਫਿਲਮ ਓਵਰ ਦਾ ਆਈ, ਅੱਖ ਦੇ ਉੱਪਰ ਇੱਕ ਪਰਤ ਮਹਿਸੂਸ ਹੁੰਦੀ ਹੈ, ਫੋਗੀ ਵਿਜ਼ਨ, ਉਹੀ ਧੁੰਦਲਾ ਧੁੰਦਲਾ ਨਜ਼ਰ ਆਉਣਾ, ਐਕਸਟ੍ਰੀਮ ਨੀਅਰ ਔਰ ਫਾਰ ਸਾਈਟਡਨੈਸ, ਜਿਹਨੂੰ ਅਸੀਂ ਨਿਕਟ ਦ੍ਰਿਸ਼ਟੀ ਦੋਸ਼ ਜਾਂ ਦੂਰ ਦ੍ਰਿਸ਼ਟੀ ਦੋਸ਼ ਕਹਿ ਦਿੰਦੇ ਹਾਂ, ਡਿਸਟੋਰੇਸ਼ਨ ਆਫ ਵਿਜ਼ਨ, ਵਿਜ਼ਨ ਦੇ ਵਿੱਚ ਮਤਲਬ ਐਂ ਲੱਗ ਰਿਹਾ ਵੀ ਖਤਮ ਹੋ ਰਹੀ ਹੈ, ਸਪੋਟਸ ਬਿਫੋਰ ਦਾ ਆਈਜ਼, ਮਤਲਬ ਹਰ ਤਰ੍ਹਾਂ ਦੇ ਜਿਹੜੇ ਅੱਖਾਂ ਨਾਲ ਦੇ ਰਿਲੇਟਡ ਡਿਜ਼ੀਜ਼ ਨੇ ਆਫਟਰ ਕਰੈਕਸ਼ਨ, ਇਹਨਾਂ ਸਾਰਿਆਂ ਨੂੰ ਅਸੀਂ ਵਿਜ਼ੂਅਲ ਇੰਪੇਅਰਮੈਂਟ ਦੇ ਵਿੱਚ ਲੈ ਲੈਂਦੇ ਹਾਂ, ਇਨਕਲੂਡਿੰਗ ਨਾਈਟ ਬਲਾਈਂਡਨੈਸ, ਜਿਹਨੂੰ ਕਈਆਂ ਨੂੰ ਅੰਧਰਾਤੇ ਦਾ ਰੋਗ ਹੁੰਦਾ, ਰਾਤ ਨੂੰ ਘੱਟ ਦਿਖਦਾ ਜਾਂ ਘੱਟ ਲਾਈਟ 'ਚ ਨਜ਼ਰ ਨਹੀਂ ਆਉਂਦਾ, ਇਸ ਨੂੰ ਅਸੀਂ ਵਿਜ਼ੂਅਲ ਇੰਪੇਅਰਮੈਂਟ ਦੇ ਵਿੱਚ ਲੈ ਸਕਦੇ ਹਾਂ। ਬਹੁਤ ਸਾਰੇ ਕਾਰਨ ਨੇ ਵਿਜ਼ੂਅਲ ਇੰਪੇਅਰਮੈਂਟ ਦੇ, ਵਿਟਾਮਿਨ ਏ ਡੈਫੀਸ਼ੈਂਸੀ ਹੋ ਸਕਦਾ ਹੈ, ਮੋਤੀਆ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿਸੇ ਐਬਨੋਰਮੈਲਿਟੀਜ਼ ਕਰਕੇ ਡਿਊਰਿੰਗ ਪ੍ਰੈਗਨੈਂਸੀ, ਮਦਰ ਦੇ ਵਿੱਚ ਕੋਈ ਕਮੀ ਹੋਣ ਕਰਕੇ ਬੱਚੇ ਨੂੰ ਹੋ ਜਾਂਦਾ, ਕੈਟਰੈਕਟਸ, ਉਹੀ ਚੀਜ਼ ਮੈਂ ਤੁਹਾਨੂੰ ਦੱਸ ਦਿੱਤੀ ਹੈ, ਮੋਤੀਆ ਜਿਹੜਾ ਕਿ ਆਮ ਤੌਰ 'ਤੇ ਓਲਡ ਏਜ ਦੇ ਵਿੱਚ ਹੁੰਦਾ ਬਟ ਇਹਨੂੰ ਸਰਜਰੀ ਨਾਲ ਠੀਕ ਕੀਤਾ ਜਾਂਦਾ, ਗਲੂਕੋਮਾ ਜਦੋਂ ਮਤਲਬ ਹਾਈ ਪ੍ਰੈਸ਼ਰ ਇਨ ਦਾ ਆਈਜ਼ ਰਿਜ਼ਲਟਿੰਗ ਇਨ ਡੈਮੇਜ ਆਫ ਰੈਟੀਨਾ, ਕਈ ਵਾਰੀ ਕੀ ਹੁੰਦਾ ਕਈਆਂ ਨੂੰ ਐਂ ਹੁੰਦਾ ਕਿ ਕਹਿੰਦੇ ਸ਼ੂਗਰ ਦਾ ਰੋਗ ਸਾਡੀਆਂ ਅੱਖਾਂ 'ਤੇ ਪੈ ਗਿਆ, ਜਦੋਂ ਇਸ ਕੰਡੀਸ਼ਨ ਦੇ ਵਿੱਚ ਸਾਡਾ ਰੈਟੀਨਾ ਅਫੈਕਟ ਹੋ ਜਾਂਦਾ ਇਹਨੂੰ ਗਲੂਕੋਮਾ ਕਿਹਾ ਜਾਂਦਾ, ਅਤੇ ਇਹਦੇ ਕੀ ਪ੍ਰਭਾਵ ਪੈਂਦੇ ਨੇ ਵਿਜ਼ੂਅਲ ਇੰਪੇਅਰਮੈਂਟ ਦੇ, ਡਿਫੀਕਲਟੀ ਵਿਦ ਵਿਜ਼ੂਅਲ ਡਿਸਪਲੇਸ ਐਂਡ ਅਦਰ ਵਿਜ਼ੂਅਲ ਆਊਟਪੁੱਟ, ਮਤਲਬ ਇਹ ਆਪਣੇ ਆਪ ਨੂੰ ਬਚਾ ਨਹੀਂ ਸਕਦੇ ਖਤਰਿਆਂ ਤੋਂ, ਇਹ ਉਹਨਾਂ ਖੇਤਰਾਂ 'ਚ ਕੰਟਰੋਲ ਇਹਨਾਂ ਦਾ ਖਤਮ ਹੋ ਜਾਂਦਾ ਜਿੱਥੇ ਜਿਹੜਾ ਪੂਰਾ ਪੂਰਾ ਜਿਹੜਾ ਕਾਰਵਾਈ ਹੈ ਉਹ ਦੇਖਣ ਦੇ ਉੱਪਰ ਨਿਰਭਰ ਕਰਦਾ, ਫੋਰ ਐਗਜ਼ਾਮਪਲ ਆਪਣੇ ਹੱਥ ਨਾਲ ਆਪਣੇ ਕੱਪੜੇ ਪਾਉਣੇ ਵਗੈਰਾ, ਦੇਖੋ ਇਹ ਚੀਜ਼ਾਂ ਤਾਂ ਫਿਰ ਵੀ ਬੱਚਾ ਟ੍ਰੇਨਿੰਗ ਨਾਲ ਸਿੱਖ ਜਾਂਦਾ, ਪਰ ਜੇ ਇਹਨਾਂ ਨੂੰ ਕਹਿ ਦਈਏ ਵੀ ਆਹ ਚੀਜ਼ ਇੱਥੋਂ ਚੱਕ ਕੇ ਉੱਥੇ ਰੱਖਣੀ ਹੈ ਤਾਂ ਇਹਨਾਂ ਲਈ ਔਖਾ ਹੋ ਜਾਂਦਾ, ਠੀਕ ਹੈ। ਜਿਵੇਂ ਕੰਪਿਊਟਰ ਨਾਲ ਮਾਊਸ ਚਲਾਉਣਾ, ਕਿਉਂਕਿ ਇਹਨਾਂ ਨੂੰ ਦਿਖਦਾ ਹੀ ਨਹੀਂ, ਕੋਆਰਡੀਨੇਸ਼ਨ ਹੀ ਨਹੀਂ ਹੈ ਹੱਥਾਂ ਦਾ, ਤਾਂ ਫਿਰ ਇਹ ਕਿੱਦਾਂ ਦੇਖ ਪਾਉਣਗੇ। ਰਿਟਨ ਓਪਰੇਟਿੰਗ ਇੰਸਟਰਕਸ਼ਨ, ਦਿੱਤੀਆਂ ਹੋਈਆਂ ਜੇ ਲਿਖੀਆਂ ਹੋਈਆਂ ਕੋਈ ਇੰਸਟਰਕਸ਼ਨ ਨੇ ਉਹ ਇਹਨਾਂ ਦੇ ਕੰਮ ਦੀਆਂ ਨਹੀਂ, ਐਂਡ ਅਦਰ ਡਾਕੂਮੈਂਟੇਸ਼ਨ ਵੇ ਵੀ ਅਨਯੂਜ਼ੇਬਲ, ਕੋਈ ਵੀ ਡਾਕੂਮੈਂਟਸ ਨੇ ਜਿਹੜੇ ਰਿਟਨ ਫਾਰਮ ਦੇ ਵਿੱਚ ਨੇ ਇਹਨਾਂ ਲਈ ਅਨਯੂਜ਼ੇਬਲ ਹੁੰਦੇ ਨੇ, ਇਹ ਉਹਨਾਂ ਨੂੰ ਮੈਨੀਪੁਲੇਟ ਨਹੀਂ ਕਰ ਸਕਦੇ, ਅਸੈਂਬਲ ਨਹੀਂ ਕਰ ਸਕਦੇ, ਇੰਜ਼ਰਟ ਨਹੀਂ ਕਰ ਸਕਦੇ, ਪਲੇਸਮੈਂਟ ਨਹੀਂ ਕਰ ਸਕਦੇ। ਇੱਥੇ ਮੇਰਾ ਮਤਲਬ ਸਮਝੋ ਕਹਿਣ ਦਾ ਕਿ ਅਗਰ ਇਹਨਾਂ ਨੂੰ ਅਸੀਂ ਬਲੋਕਸ ਦੇ ਦਈਏ ਵੀ ਤੂੰ ਇਹਨਾਂ ਦੀ ਕੋਈ ਬਿਲਡਿੰਗ ਬਣਾ ਦੇ, ਠੀਕ ਹੈ, ਜਾਂ ਸੂਈ ਦੇ ਦਈਏ ਵੀ ਇਹ 'ਚ ਧਾਗਾ ਪਾ ਦੇ, ਮਤਲਬ ਜੋ ਵੀ ਚੀਜ਼ਾਂ ਮੈਨੀਪੁਲੇਸ਼ਨ ਭਾਲਦੀਆਂ ਨੇ ਉਹ ਇਹ ਨਹੀਂ ਕਰ ਸਕਦੇ। ਅਤੇ ਕਲਰ ਬਲਾਈਂਡਨੈਸ ਵਾਲੇ ਕਰਟਨ ਸਰਟਨ ਕਲਰ ਪੇਅਰਸ ਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਸਕਦੇ। ਨੈਕਸਟ ਆਉਂਦਾ ਜੀ ਲੋਕੋਮੋਟਰ ਇੰਪੇਅਰਮੈਂਟ, ਦੇਖੋ ਇੱਥੇ ਤੁਸੀਂ ਜਿੰਨੇ ਵੀ ਬੰਦੇ ਬੈਠੇ ਦੇਖ ਰਹੇ ਹੋ, ਇਹ ਬੰਦਾ ਵਿਸਾਖੀਆਂ ਦੇ ਸਹਾਰੇ ਖੜਾ ਹੋਇਆ, ਇਹ ਵੀਲ ਚੇਅਰ ਦੇ ਉੱਪਰ ਬੈਠੇ ਨੇ ਕਈ ਬੰਦੇ, ਇੱਥੇ ਸਾਨੂੰ ਕੀ ਪਤਾ ਲੱਗ ਰਿਹਾ ਕਿ ਲੋਕੋਮੋਟਰ ਡਿਸੇਬਿਲਿਟੀ ਅਜਿਹੀ ਡਿਸੇਬਿਲਿਟੀ ਹੈ ਜਿਹੜੀ ਸਾਡੀ ਮੂਵਮੈਂਟ ਨਾਲ ਸੰਬੰਧਿਤ ਹੈ। ਲੋਕੋਮੋਟਰ ਡਿਸੇਬਿਲਿਟੀ ਮੀਨਸ ਪ੍ਰੋਬਲਮ ਇਨ ਮੂਵਿੰਗ ਫਰੋਮ ਵਨ ਪਲੇਸ ਟੂ ਅਨਦਰ। ਲੋਕੋਮੋਸ਼ਨ ਅਸੀਂ ਛੋਟੀਆਂ ਕਲਾਸਾਂ 'ਚ ਪੜ੍ਹਦੇ ਹੁੰਦੇ ਸੀ, ਲੋਕੋਮੋਸ਼ਨ ਹੁੰਦਾ ਕੀ ਹੈ, ਟੂ ਮੂਵ ਫਰੋਮ ਵਨ ਪਲੇਸ ਟੂ ਅਨਦਰ, ਤਾਂ ਫਿਰ ਇਹ ਡਿਸੇਬਿਲਿਟੀ ਕਾਹਦੇ ਨਾਲ ਸੰਬੰਧਿਤ ਹੋ ਗਈ, ਸਾਡੀ ਮੂਵਮੈਂਟ ਨਾਲ, ਦੈਟ ਇਜ਼ ਡਿਸੇਬਿਲਿਟੀ ਇਨ ਲੈਂਗਸ, ਬਟ ਇਨ ਜਨਰਲ ਇਟ ਇਜ਼ ਟੇਕਨ ਐਜ਼ ਡਿਸੇਬਿਲਿਟੀ ਰਿਲੇਟਡ ਟੂ ਬੋਨਸ, ਜੁਆਇੰਟਸ ਐਂਡ ਮਸਲਸ। ਹੁਣ ਲੱਤਾਂ ਦੇ ਵਿੱਚ ਪ੍ਰੋਬਲਮ ਜ਼ਰੂਰੀ ਨਹੀਂ ਇਕੱਲੇ ਜੁਆਇੰਟਸ ਦੇ ਵਿੱਚ ਹੋਏਗੀ, ਮਸਲ ਦੇ ਵਿੱਚ ਵੀ ਹੋ ਸਕਦੀ ਹੈ, ਬੋਨਸ ਦੇ ਵਿੱਚ ਵੀ ਹੋ ਸਕਦੀ ਹੈ। ਇਟ ਕਾਜ਼ਸ ਪ੍ਰੋਬਲਮ ਇਨ ਏ ਪਰਸਨਸ ਮੂਵਮੈਂਟ, ਜਿਵੇਂ ਕਿ ਵਾਕ ਕਰਨਾ, ਪਿੱਕ ਕਰਨਾ, ਹੋਲਡ ਕਰਨਾ ਥਿੰਗਸ ਹੈਂਡ ਦੇ ਨਾਲ। ਲੋਕੋਮੋਸ਼ਨ ਇੰਪੇਅਰਡ ਚਿਲਡਰਨ ਆਰ ਵਨ ਆਫ ਦਾ ਕੈਟੇਗਰੀਜ਼ ਆਫ ਸਪੈਸ਼ਲ ਨੀਡਸ ਚਿਲਡਰਨ, ਇਹ ਵੀ CWSN ਦੀ ਕੈਟੇਗਰੀ 'ਚ ਆਉਂਦੇ ਨੇ, ਆਰ ਇਸੈਂਸ਼ੀਅਲੀ ਮੈਂਬਰਸ ਆਫ ਸੁਸਾਇਟੀ ਲਾਈਕ ਅਦਰਸ, ਪਰ ਇਹ ਦੂਜਿਆਂ ਦੀ ਤਰ੍ਹਾਂ ਜ਼ਰੂਰ ਮੈਂਬਰਸ ਆਫ ਸੁਸਾਇਟੀ ਹੁੰਦੇ ਨੇ। ਦੇਰ ਇਜ਼ ਨੋਟ ਮੱਚ ਡਿਫਰੈਂਸ ਬਿਟਵੀਨ ਦੀਸ ਚਿਲਡਰਨ ਐਂਡ ਨੋਰਮਲ ਵਨਸ, ਇਹਨਾਂ ਦੇ ਵਿੱਚ ਤਾਂ ਆਮ ਬੱਚਿਆਂ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਇਹ ਸੁਸਾਇਟੀ ਦੇ
डेवलपमेंट ਦੇ ਵਿੱਚ ਆਪਣਾ ਬਰਾਬਰ ਦਾ ਯੋਗਦਾਨ ਦੇ ਸਕਦੇ ਨੇ ਕਿਉਂ ਦੇ ਸਕਦੇ ਨੇ ਬਿਕੋਜ਼ ਦੇ ਮੇ ਬੀ ਟੂ ਮੱਚ ਇੰਟੈਲੀਜੈਂਟ ਇਹਨਾਂ ਦਾ ਆਈਕਿਊ ਲੈਵਲ ਹੋ ਸਕਦਾ ਨਾਰਮਲ ਬੰਦਿਆਂ ਤੋਂ ਵੀ ਜ਼ਿਆਦਾ ਹੋਵੇ ਕਿਉਂਕਿ ਅਸੀਂ ਵਰਤਣਾ ਤਾਂ ਜ਼ਿਆਦਾ ਦਿਮਾਗ ਹੈ ਨਾ ਜੇ ਸੁਸਾਇਟੀ ਦੇ ਲਈ ਕੁਝ ਕਰਨਾ ਹੈ ਠੀਕ ਹੈ ਕਿ ਆਪਣੀ ਫਿਜ਼ੀਕਲ ਐਕਟੀਵਿਟੀਜ਼ 'ਚ ਪਾਰਟਿਸਿਪੇਟ ਨਹੀਂ ਕਰ ਪਾਣਗੇ ਠੀਕ ਹੈ ਕਿਉਂ ਇਹ ਆਮ ਬੱਚਿਆਂ ਦੇ ਨਾਲ ਇਹ ਸਾਈਕੋਲੋਜੀਕਲ ਮੇਕਅਪ ਦੇ ਵਿੱਚ ਮੈਂਟਲ ਮੇਕਅਪ ਦੇ ਵਿੱਚ ਬਹੁਤ ਜ਼ਿਆਦਾ ਮੈਚ ਕਰਦੇ ਨੇ ਸਿਮਿਲਰ ਹੁੰਦੇ ਨੇ ਇਸ ਕਰਕੇ ਇਹ ਦੂਜਿਆਂ ਵਾਂਗੂ ਸੁਸਾਇਟੀ ਦੇ ਡਿਵੈਲਪਮੈਂਟ ਦੇ ਵਿੱਚ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਦੇ ਸਕਦੇ ਨੇ ਅ ਲੋਕੋਮੋਟਰ ਇੰਪੇਅਰਡ ਕੰਡੀਸ਼ਨ ਇਜ਼ ਦਾ ਸਟੇਟ ਆਫ ਦਾ ਬਾਡੀ ਵਿਚ ਹਿੰਡਰ ਦਾ ਚਾਈਲਡ ਫਰੋਮ ਮੇਕਿੰਗ ਨਾਰਮਲ ਪ੍ਰੋਗਰੈਸ ਇਨ ਸਕੂਲ ਐਕਟੀਵਿਟੀਜ਼ ਐਸ ਐਵਰੇਜ ਚਿਲਡਰਨ ਡੂ ਐਵਰੇਜ ਚਿਲਡਰਨ ਜਿਵੇਂ ਆਪਣੇ ਨਾਰਮਲ ਪ੍ਰੋਗਰੈਸ ਕਰਦੇ ਨੇ ਸਕੂਲ ਐਕਟੀਵਿਟੀਜ਼ ਦੇ ਵਿੱਚ ਭੱਜਣਾ ਦੌੜਨਾ ਫਿਜ਼ੀਕਲ ਐਕਟੀਵਿਟੀਜ਼ ਉਹਨਾਂ ਦੇ ਪੁਆਇੰਟ ਆਫ ਵਿਊ ਤੋਂ ਇਹ ਆਮ ਬੱਚਿਆਂ ਨਾਲੋਂ ਪਿੱਛੇ ਹੁੰਦੇ ਨੇ ਦੇ ਰਿਕੁਆਇਰ ਸਪੈਸ਼ਲ ਅਟੈਂਸ਼ਨ ਇਹਨਾਂ ਨੂੰ ਸਪੈਸ਼ਲ ਧਿਆਨ ਦੀ ਲੋੜ ਵੀ ਪੈਂਦੀ ਹੈ ਤੇ ਇਕਿਊਪਮੈਂਟ ਦੀ ਲੋੜ ਵੀ ਪੈਂਦੀ ਹੈ ਟੂ ਕੰਟਰੋਲ ਔਰ ਓਵਰਕਮ ਡਿਫਰੈਂਟ ਐਬਿਲਿਟੀਜ਼ ਆਪਣੀਆਂ ਵੱਖਰੀਆਂ ਯੋਗਤਾਵਾਂ ਕਰਕੇ ਵੱਖਰੀਆਂ ਲੋੜਾਂ ਕਰਕੇ ਇਹਨਾਂ ਨੂੰ ਸਪੈਸ਼ਲ ਧਿਆਨ ਤੇ ਸਪੈਸ਼ਲ ਇਕਿਊਪਮੈਂਟਸ ਦੀ ਲੋੜ ਪੈਂਦੀ ਹੈ ਜਿਵੇਂ ਅਸੀਂ ਹੁਣੇ ਦੇਖਿਆ ਸੀ ਕਿਸੇ ਨੂੰ ਹੋ ਸਕਦਾ ਵੈਸਾਖੀਆਂ ਦੀ ਲੋੜ ਪਵੇ ਚੱਲਣ ਦੇ ਲਈ ਕਿਸੇ ਨੂੰ ਛੜੀ ਦੀ ਲੋੜ ਪਵੇ ਜਾਂ ਫਿਰ ਕਿਸੇ ਨੂੰ ਵੀਲ ਚੇਅਰ ਦੀ ਕਾਜ਼ਸ ਇਹਦੇ ਅਨਲਿਮਿਟਡ ਨੇ ਮੈਂ ਤੁਹਾਨੂੰ ਮੋਟਾ ਮੋਟਾ ਤੇ ਬਹੁਤ ਜਲਦੀ ਜਲਦੀ ਪੜ੍ਹਾ ਦਿੰਦੀ ਹਾਂ ਸਭ ਤੋਂ ਪਹਿਲਾਂ ਆਰਥਰਾਈਟਸ ਜਿਹਨੂੰ ਕਿ ਆਮ ਤੌਰ ਤੇ ਅਸੀਂ ਗਠੀਆ ਵੀ ਕਹਿ ਦਿੰਦੇ ਹਾਂ ਇਹਨੂੰ ਕੀ ਜੁਆਇੰਟ ਦਾ ਪੇਨ ਕਹਿ ਦਿੰਦੇ ਨੇ ਰਿਡਿਊਸਿੰਗ ਰੇਂਜ ਆਫ ਮੋਸ਼ਨ ਜਿਹਦੇ ਕਰਕੇ ਸਾਡੀ ਮੋਸ਼ਨ ਦੀ ਐਕਟੀਵਿਟੀਜ਼ ਦੀ ਜਿਹੜੀ ਰੇਂਜ ਆ ਥੋੜੀ ਘੱਟ ਜਾਂਦੀ ਹੈ ਤੇ ਵੀਕਨੈਸ ਆ ਜਾਂਦੀ ਹੈ ਰਿਮਟਿਡ ਆਰਥਰਾਈਟਸ ਇਹ ਇੱਕ ਬਹੁਤ ਪੁਰਾਣੀ ਬਿਮਾਰੀ ਹੋ ਸਕਦੀ ਹੈ ਜਿਹਦੇ ਯੂਰਿਕ ਐਸਿਡ ਲਗਾਤਾਰ ਵੱਧ ਰਿਹਾ ਹੋਵੇ ਤੇ ਜੋੜਾਂ ਦੇ ਵਿੱਚ ਜੰਮਣ ਲੱਗ ਜੇ ਉਹਨੂੰ ਰਿਮੈਟਿਡ ਆਰਥਰਾਈਟਸ ਕਹਿ ਦਿੰਦੇ ਨੇ ਆਸਟੀਓ ਆਰਥਰਾਈਟਸ ਇੱਕ ਡੀਜਨਰੇਟਿਵ ਜੁਆਇੰਟ ਡਿਜ਼ੀਜ਼ ਹੈ ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਹੱਡੀਆਂ ਨੇ ਉਹ ਕੈਲਸ਼ੀਅਮ ਦੀ ਘਾਟ ਦੀ ਵਜ੍ਹਾ ਨਾਲ ਖੁਰਨੀਆਂ ਜਾਂ ਭੁਰਨੀਆਂ ਸ਼ੁਰੂ ਹੋ ਜਾਂਦੀਆਂ ਨੇ ਸੈਰੇਬਲ ਪੈਲਸੀ ਇੱਕ ਡੈਮੇਜ ਹੈ ਸਾਡੇ ਬ੍ਰੇਨ ਦੇ ਮੋਟਰ ਏਰੀਆਜ਼ ਨੂੰ ਸਾਡੇ ਬ੍ਰੇਨ ਦੇ ਜਿਹੜੇ ਵੱਖਰੇ ਵੱਖਰੇ ਏਰੀਆਜ਼ ਹੁੰਦੇ ਨੇ ਉਹ ਵੱਖਰੀਆਂ ਵੱਖਰੀਆਂ ਕਿਰਿਆਵਾਂ ਨੂੰ ਕੰਟਰੋਲ ਕਰਦੇ ਨੇ ਸਰੀਰ ਦੀਆਂ ਨੂੰ ਜਿਵੇਂ ਕੋਈ ਹਿੱਸਾ ਸਾਡੇ ਹੱਸਣ ਨੂੰ ਕੰਟਰੋਲ ਕਰਦਾ ਕੋਈ ਸਾਡੇ ਰੋਣ ਨੂੰ ਕੰਟਰੋਲ ਕਰਦਾ ਕੋਈ ਖਾਣ ਨੂੰ ਕੰਟਰੋਲ ਕਰਦਾ ਕੋਈ ਪੀਣ ਨੂੰ ਕੰਟਰੋਲ ਕਰਦਾ ਕੋਈ ਸਾਡੀ ਲੈਂਗੁਏਜ ਡਿਵੈਲਪਮੈਂਟ ਨੂੰ ਕੰਟਰੋਲ ਕਰਦਾ ਤੇ ਕੁਝ ਏਰੀਆ ਸਾਡੇ ਮੋਟਰ ਐਕਟੀਵਿਟੀਜ਼ ਨੂੰ ਤੁਰਨਾ ਬੈਠਣਾ ਚੱਲਣਾ ਫਿਰਨਾ ਭੱਜਣਾ ਵਗੈਰਾ ਇਹਨਾਂ ਨੂੰ ਕੰਟਰੋਲ ਕਰਦਾ ਤੇ ਸੈਰੇਬਲੀ ਪੈਲਸੀ ਕਿ ਇਸ ਏਰੀਏ ਦਾ ਡੈਮੇਜ ਹੋਣਾ ਕਹਾਉਂਦਾ ਜਦੋਂ ਸਾਡੇ ਬ੍ਰੇਨ ਦਾ ਉਹ ਏਰੀਆ ਜਿਹੜਾ ਸਾਡਾ ਮੋਟਰ ਐਕਟੀਵਿਟੀਜ਼ ਨਾਲ ਰਿਲੇਟਡ ਹੈ ਅਗਰ ਉਹ ਅਫੈਕਟ ਹੋ ਜੇ ਬ੍ਰੇਨ ਦੀ ਮੈਚਿਓਰਿਟੀ ਹੋਣ ਤੋਂ ਪਹਿਲਾਂ ਹੀ ਤਾਂ ਉਸ ਨੂੰ ਅਸੀਂ ਸੈਰੇਬਲ ਪੈਲਸੀ ਕਹਿ ਦਿੰਦੇ ਹਾਂ ਠੀਕ ਹੈ ਜੀ ਇਹ ਆਮ ਤੌਰ ਤੇ ਬਰਥ ਦੇ ਦੌਰਾਨ ਜਾਂ ਬਰਥ ਤੋਂ ਤੁਰੰਤ ਬਾਅਦ ਹੋ ਜਾਂਦਾ ਕਈ ਵਾਰੀ ਬਰਥ ਸਮੇਂ ਬੱਚੇ ਦੇ ਸਿਰ ਤੇ ਸੱਟ ਲੱਗ ਜਾਂਦੀ ਹੈ ਬੱਚਾ ਹੱਥ ਚੋਂ ਛੁੱਟ ਗਿਆ ਜਾਂ ਬੱਚੇ ਦੇ ਕੋਈ ਸੀਜ਼ਰ ਵਗੈਰਾ ਲੱਗ ਗਈ ਤਾਂ ਵੀ ਇਹ ਕੰਡੀਸ਼ਨ ਹੈ ਜਿਹੜੀ ਡਿਵੈਲਪ ਹੋ ਸਕਦੀ ਹੈ ਜਾਂ ਫਿਰ ਬਚਪਨ ਦੇ ਵਿੱਚ ਹੀ 6 ਮਹੀਨਿਆਂ ਤੋਂ ਪਹਿਲਾਂ ਹੀ ਬਚਪਨ ਤੋਂ ਬਰਥ ਤੋਂ ਬਾਅਦ ਬੱਚਾ ਜੇ ਕਈ ਵਾਰੀ ਗਿਰ ਗੁਰ ਜਾਂਦਾ ਸਿਰ 'ਚ ਸੱਟ ਲੱਗ ਜਾਂਦੀ ਹੈ ਤਾਂ ਵੀ ਇਹ ਕੰਡੀਸ਼ਨ ਡਿਵੈਲਪ ਹੋ ਸਕਦੀ ਹੈ ਇਟ ਇਜ਼ ਅ ਟਾਈਪ ਆਫ ਇੰਜਰੀ ਹੁਣੇ ਮੈਂ ਦੱਸ ਕੇ ਕਿ ਇਹ ਇੰਜਰੀ ਹੈ ਕੋਈ ਡਿਜ਼ੀਜ਼ ਨਹੀਂ ਹੈ ਠੀਕ ਹੈ ਹਾਂ ਪਰ ਕਿਸੇ ਡਿਜ਼ੀਜ਼ ਦੀ ਵਜ੍ਹਾ ਨਾਲ ਇਹ ਜ਼ਰੂਰ ਹੋ ਸਕਦਾ ਮੰਨ ਲਓ ਕੋਈ ਬ੍ਰੇਨ ਦੇ ਵਿੱਚ ਇਨਫੈਕਸ਼ਨ ਹੋ ਗਈ ਸਾਨੂੰ ਕੋਈ ਬਿਮਾਰੀ ਹੋ ਗਈ ਉਹਦੀ ਵਜ੍ਹਾ ਨਾਲ ਸੈਰੇਬਲ ਪੈਲਸੀ ਇਹ ਹੋ ਸਕਦੀ ਹੈ ਯਾਨੀ ਕਿ ਡਿਜ਼ੀਜ਼ ਦੀ ਵਜ੍ਹਾ ਨਾਲ ਬ੍ਰੇਨ ਦਾ ਇਹ ਏਰੀਆ ਜਿਹੜਾ ਡੈਮੇਜ ਹੋ ਸਕਦਾ ਹੈ ਨਾ ਤਾਂ ਇਹ ਸਮੇਂ ਦੇ ਨਾਲ ਵੱਧਦਾ ਤੇ ਨਾ ਹੀ ਅਸੀਂ ਇਹਨੂੰ ਕਿਉਰ ਕਰ ਸਕਦੇ ਹਾਂ ਸਪਾਈਨਲ ਕੋਰਡ ਇੰਜਰੀ ਨਾਲ ਵੀ ਸਾਨੂੰ ਪੈਰਾਲਾਈਸਿਸ ਵਾਲੀ ਕੰਡੀਸ਼ਨ ਹੋ ਜਾਂਦੀ ਹੈ ਪੈਰਾਲਾਈਸਿਸ ਦੇ ਵਿੱਚ ਸਾਡਾ ਜਿਹੜਾ ਹੇਠਲੀਆਂ ਜਾਂ ਉੱਪਰਲੀਆਂ ਲਿੰਬਸ ਦਾ ਕੰਟਰੋਲ ਖਤਮ ਹੋ ਜਾਂਦਾ ਕਿਉਂਕਿ ਸਪਾਈਨਲ ਕੋਰਡ ਹੈ ਜਿਹੜੀ ਉਹ ਸਾਡੀ ਲੱਤਾਂ ਦੀ ਤੇ ਬਾਹਾਂ ਦੀ ਮੂਵਮੈਂਟ ਨੂੰ ਮੋਸਟਲੀ ਕੰਟਰੋਲ ਕਰਦੀ ਹੈ ਐਕਸਟੈਂਟ ਹੈ ਜਿਹੜੀ ਪੈਰਾਲਾਈਸਿਸ ਦੀ ਤੇ ਜਿਹੜੇ ਬਾਡੀ ਪਾਰਟ ਅਫੈਕਟਡ ਨੇ ਇਹ ਡਿਟਰਮਿਨ ਕੀਤੇ ਜਾਂਦੇ ਨੇ ਕਿ ਕਿੰਨਾ ਹਾਈ ਜਾਂ ਲੋ ਸਪਾਈਨਲ ਕੋਰਡ ਦੇ ਵਿੱਚ ਡੈਮੇਜ ਹੋਇਆ ਜੇ ਸਪਾਈਨਲ ਕੋਰਡ ਦੇ ਹੇਠਲੇ ਹਿੱਸੇ 'ਚ ਡੈਮੇਜ ਹੋਇਆ ਤਾਂ ਇਟ ਮੀਨਸ ਇਹ ਸਾਡੀਆਂ ਲੱਤਾਂ ਨੂੰ ਅਫੈਕਟ ਕਰੇਗਾ ਜੇ ਵਿਚਾਲੇ ਜੇ ਹੋਇਆ ਤਾਂ ਇਹ ਸਾਡੇ ਜਿਹੜੇ ਪਿੱਠ ਵਾਲੇ ਭਾਗ ਨੂੰ ਤੇ ਸਾਡੇ ਮੋਢਿਆਂ ਨੂੰ ਤੇ ਜੇ ਬਿਲਕੁਲ ਉੱਪਰ ਹੋਇਆ ਤਾਂ ਸਾਡੀ ਗਰਦਨ ਨੂੰ ਅਫੈਕਟ ਕਰ ਸਕਦੇ ਇਸ ਤੋਂ ਬਿਨਾਂ ਹੈੱਡ ਇੰਜਰੀ ਜਿਹਨੂੰ ਸੈਰੀਬਰਲ ਟਰਾਮਾ ਕਹਿ ਦਿੰਦੇ ਹਾਂ ਇਹਦੇ ਵਿੱਚ ਹੈੱਡ ਇੰਜਰੀ ਹੈ ਜਿਹੜੀ ਬਹੁਤ ਤਰ੍ਹਾਂ ਦੀਆਂ ਇੰਜਰੀਜ਼ ਇਨਕਲੂਡ ਹੁੰਦੀਆਂ ਇਹਦੇ ਵਿੱਚ ਬ੍ਰੇਨ ਸਟੈਮ ਇੰਜਰੀ ਹੋ ਸਕਦੀ ਹੈ ਕਲੋਜ਼ ਹੈੱਡ ਇੰਜਰੀ ਹੋ ਸਕਦੀ ਹੈ ਹੈਮੋਰੇਜ ਜਿਹਨੂੰ ਅਸੀਂ ਬ੍ਰੇਨ ਹੈਮਰੇਜ ਕਹਿ ਦਿੰਦੇ ਹਾਂ ਸਾਡੀ ਕੋਈ ਬ੍ਰੇਨ ਦੀ ਨਸ ਫਟ ਗਈ ਇਹ ਸਾਰੀਆਂ ਚੀਜ਼ਾਂ ਕਰਕੇ ਵੀ ਬੱਚਾ ਜਿਹੜਾ ਬੰਦਾ ਹੈ ਆਪਣਾ ਜਿਹੜਾ ਲਿੰਬਸ ਦੇ ਉੱਪਰ ਕੰਟਰੋਲ ਹੈ ਲੱਤਾਂ ਦੇ ਉੱਪਰ ਕੰਟਰੋਲ ਹੈ ਕਿਸੇ
ਸਕਲ ਫ੍ਰੈਕਚਰ ਕਰਕੇ ਫੋਰਨ ਆਬਜੈਕਟ ਬੁਲਟ ਲੱਗੀ ਗੋਲੀ ਲੱਗੀ ਕਿਸੇ ਦੇ ਜਾਂ ਕੋਈ ਸਾਡੀਆਂ ਡਰੱਗਸ ਦਾ ਹੋ ਗਿਆ ਅਸਰ ਜਾਂ ਫਿਰ ਆਪਰੇਸ਼ਨ ਤੋਂ ਬਾਅਦ ਕੋਈ ਇਨਫੈਕਸ਼ਨ ਹੋ ਗਈ ਇਹਨਾਂ ਕਾਰਨਾਂ ਕਰਕੇ ਵੀ ਸਾਡਾ ਜਾਂ ਕੋਈ ਸਟ੍ਰੋਕ ਆ ਗਿਆ ਬ੍ਰੇਨ ਦੇ ਵਿੱਚ ਇਹਨਾਂ ਕਾਰਨਾਂ ਕਰਕੇ ਵੀ ਅਸੀਂ ਆਪਣੀਆਂ ਮੋਟਰ ਐਕਟੀਵਿਟੀਜ਼ ਹੈ ਜਿਹੜੀਆਂ ਲੋਸਟ ਕਰ ਸਕਦੇ ਹਾਂ। ਲੋਸ ਆਫ ਲਿਮਸ ਔਰ ਡਿਜਿਟਸ, ਕਈ ਵਾਰੀ ਕੀ ਹੁੰਦਾ ਕਿ ਕਿਸੇ ਕਾਰਨ ਕਰਕੇ ਕਿਸੇ ਮਸ਼ੀਨ ਦੇ ਵਿੱਚ ਆ ਗਿਆ ਕੋਈ ਵਿਸਫੋਟ ਦੇ ਅਸੀਂ ਸ਼ਿਕਾਰ ਹੋ ਗਏ ਜਾਂ ਫਿਰ ਬਰਨਸ ਦਾ ਸ਼ਿਕਾਰ ਹੋ ਗਿਆ ਕਿਉਂਕਿ ਕਈ ਵਾਰੀ ਬੋਡੀ ਦਾ ਕੋਈ ਹਿੱਸਾ ਜਲ ਜੇ ਤਾਂ ਉਹਦੀ ਇਨਫੈਕਸ਼ਨ ਸਾਰੇ ਕਿਤੇ ਨਾ ਫੈਲੇ ਉਹਦੀ ਵਜ੍ਹਾ ਨਾਲ ਕੱਟਣੇ ਪੈ ਜਾਂਦੇ ਨੇ ਕੋਈ ਅੰਗ ਜਾਂ ਫਿਰ ਸਰਜਰੀ ਕਰਕੇ ਜਿਵੇਂ ਕੈਂਸਰ ਹੋ ਗਿਆ ਜਾਂ ਕੋਈ ਆਰਟੀਐਲ ਡਿਜ਼ੀਜ਼ ਹੋ ਗਿਆ ਡਾਇਬਟੀਜ਼ ਕਰਕੇ ਲੋਕਾਂ ਦੇ ਪੈਰਾਂ ਦੇ ਅੰਗੂਠੇ ਕਈ ਵਾਰੀ ਪੂਰੀ ਪੂਰੀ ਲੱਤ ਵੱਢਣੀ ਪੈ ਜਾਂਦੀ ਹੈ ਤਾਂ ਇੱਦਾਂ ਦੀਆਂ ਜਿਹੜੀ ਕਾਰਨਾਂ ਕਰਕੇ ਵੀ ਸਾਨੂੰ ਜਿਹੜੀ ਇਹ ਪ੍ਰੋਬਲਮ ਆ ਸਕਦੀ ਹੈ ਲੋਸ ਆਫ ਲਿਮਸ ਹੋ ਸਕਦਾ ਜਿਹਦੇ ਕਰਕੇ ਸਾਡੇ ਵਿੱਚ ਲੋਕੋਮੋਟਰ ਡਿਸੇਬਿਲਟੀ ਪੈਦਾ ਹੋ ਸਕਦੀ ਹੈ। ਪਾਰਕਿੰਸਨਸ ਡਿਜ਼ੀਜ਼ ਇਹ ਇੱਕ ਪ੍ਰੋਗਰੈਸਿਵ ਡਿਜ਼ੀਜ਼ ਹੈ ਜਿਹੜਾ ਕਿ ਜ਼ਿਆਦਾ ਉਮਰ ਵਾਲੇ ਅਡਲਟਸ ਦੇ ਵਿੱਚ ਹੁੰਦਾ ਹੈ ਜਿਹਦੇ ਵਿੱਚ ਸਾਡੇ ਮਸਲਸ ਹੈ ਜਿਹੜੇ ਰਿਜਿਡ ਹੋ ਜਾਂਦੇ ਨੇ ਮੂਵਮੈਂਟਸ ਹੈ ਜਿਹੜੀ ਘੱਟ ਜਾਂਦੀ ਹੈ। ਅਸਲ ਦੇ ਵਿੱਚ ਪੈਰਾਲਾਈਸਿਸ ਨਹੀਂ ਹੈ। ਮਲਟੀਪਲ ਸਕਲੀਰੋਸਿਸ ਇਹ ਕੀ ਹੈ? ਇਹ ਸਾਡੇ ਸੈਂਟਰਲ ਨਰਵਸ ਸਿਸਟਮ ਦਾ ਇੱਕ ਡਿਜ਼ੀਜ਼ ਹੈ ਜਿਹਦੇ ਵਿੱਚ ਨਰਵ ਫਾਈਬਰਸ ਨੂੰ ਜਿਹੜਾ ਢੱਕਣ ਵਾਲਾ ਪਦਾਰਥ ਹੈ ਜਿਹੜਾ ਉਹ ਝੜ ਜਾਂਦਾ, ਇਨਸੂਲੇਟਿੰਗ ਮਟੀਰੀਅਲ ਹੈ ਜਿਹੜਾ ਖਤਮ ਹੋ ਜਾਂਦਾ। ਜਦੋਂ ਇਹ ਖਤਮ ਹੁੰਦਾ ਤਾਂ ਨਰਵਸ ਜਿਹੜੀਆਂ ਮੋਟਰ ਐਕਟੀਵਿਟੀਜ਼ ਦਾ ਮੈਸੇਜ ਪ੍ਰੋਪਰ ਨਹੀਂ ਲਿਜਾ ਪਾਉਂਦੀਆਂ ਜਿਹਦੇ ਕਰਕੇ ਲੋਕੋਮੋਟਰ ਡਿਸੇਬਿਲਟੀਜ਼ ਡਿਵੈਲਪ ਹੋ ਸਕਦੀਆਂ ਨੇ। ਮਸਕੂਲਰ ਡਿਸਟ੍ਰੋਫੀ ਇਹ ਵੀ ਇੱਕ ਹੈਰਡੀਟਰੀ ਡਿਜ਼ੀਜ਼ ਹੈ ਜਿਹਦੇ ਵਿੱਚ ਮਸਲਸ ਇੰਨੇ ਕੁ ਵੀਕ ਹੋ ਜਾਂਦੇ ਨੇ, ਕਈ ਵਾਰੀ ਅਸੀਂ ਮਸਲ ਦਾ ਕੰਟਰੋਲ ਵੀ ਲੋਸਟ ਕਰ ਦਿੰਦੇ ਹਾਂ। ਸਾਨੂੰ ਤੁਰਨ ਦੇ ਵਿੱਚ, ਸਾਹ ਲੈਣ ਦੇ ਵਿੱਚ, ਕੋਈ ਵੀ ਹੱਥਾਂ ਨਾਲ ਕੰਮ ਕਰਨ ਦੇ ਵਿੱਚ ਦਿੱਕਤ ਆ ਸਕਦੀ ਹੈ। ਕਿੰਨੇ ਕਾਰਨ ਅਸੀਂ ਉੱਪਰ ਪੜ੍ਹੇ ਨੇ ਲੋਕੋਮੋਟਰ ਇੰਪੇਅਰਮੈਂਟ ਦੇ, ਕਿੰਨੇ ਕਾਰਨ ਹੋ ਸਕਦੇ ਨੇ। ਕੋਈ ਕਾਰਨ ਅਜਿਹਾ ਹੋ ਸਕਦਾ ਜਿਹੜੀਆਂ ਸਾਡੀਆਂ ਲੱਤਾਂ ਨੂੰ ਡਾਇਰੈਕਟਲੀ ਪ੍ਰਭਾਵਿਤ ਕਰੇ ਜਿਹਦੇ ਵਿੱਚ ਸਾਡੀ ਲੱਤ ਡੈਮੇਜ ਹੋ ਜਾਏ ਜਾਂ ਕੱਟਣੀ ਵੱਢਣੀ ਪੈ ਜਾਏ, ਜਾਂ ਫਿਰ ਕੋਈ ਬ੍ਰੇਨ ਦਾ ਹਿੱਸਾ, ਸਪਾਈਨਲ ਕੋਰਡ ਦਾ ਹਿੱਸਾ ਜਿਹੜਾ ਕਿ ਸਾਡੀਆਂ ਮੋਟਰ ਐਕਟੀਵਿਟੀਜ਼ ਨੂੰ ਮਤਲਬ ਕੰਟਰੋਲ ਕਰਦਾ, ਅਗਰ ਉਹ ਡੈਮੇਜ ਹੋ ਜਾਂਦਾ ਤਾਂ ਲੋਕੋਮੋਟਰ ਇੰਪੇਅਰਮੈਂਟ ਹੈ ਜਿਹੜੀ ਸਾਡੇ 'ਚ ਵਿਕਸਿਤ ਹੋ ਜਾਂਦੀ ਹੈ। ਤਾਂ ਹੁਣ ਇਹਦਾ ਪ੍ਰਭਾਵ ਕੀ ਪੈਂਦਾ ਕਿ ਜਿਹੜੇ ਪ੍ਰੋਬਲਮ ਫੇਸ ਕਰਦੇ ਨੇ ਉਹਦੇ ਵਿੱਚ ਮਸਲ ਕੰਟਰੋਲ, ਉਹਦੀ ਵੀਕਨੈਸ ਹੋ ਜਾਂਦੀ ਹੈ, ਫਟੀਗ ਹੁੰਦੀ ਹੈ, ਚੱਲ ਫਿਰ ਨਹੀਂ ਸਕਦੇ, ਇੱਕ ਚੀਜ਼ਾਂ ਨੂੰ ਆਪਣੇ ਆਪ ਚੁੱਕ ਕੇ ਨਹੀਂ ਲਿਆ ਸਕਦੇ। ਜਿਹੜੇ ਕੰਪਲੈਕਸ ਅਤੇ ਕੰਪਾਊਂਡ ਮੈਨੀਪੂਲੇਸ਼ਨ ਨੇ ਜਿਵੇਂ ਪੁਸ਼ ਕਰਨਾ, ਪੁੱਲ ਕਰਨਾ, ਟਰਨ ਕਰਨਾ ਨਹੀਂ ਕਰ ਸਕਦੇ ਕਿਉਂਕਿ ਉਹ ਆਪਣੀਆਂ ਲਿਮਸ ਦਾ ਇਸਤੇਮਾਲ ਪ੍ਰੋਪਰ ਨਹੀਂ ਕਰ ਸਕਦੇ। ਟਵਿਸਟਿੰਗ ਯਾਨੀ ਕਿ ਘੁੰਮ ਕੇ ਅੱਗੇ ਪਿੱਛੇ ਦੇਖਣਾ ਇਹਨਾਂ ਲਈ ਬਹੁਤ ਔਖਾ ਹੁੰਦਾ, ਜਿਹਦੇ ਕਰਕੇ ਇਹਨਾਂ ਨੂੰ ਬਹੁਤ ਐਕਸਟਰਾ ਕੇਅਰ ਦੀ ਲੋੜ ਪੈਂਦੀ ਹੈ। ਨੈਕਸਟ ਆਉਂਦਾ ਜੀ ਮਲਟੀਪਲ। ਉੱਪਰ ਅਸੀਂ ਚਾਰ ਤਰ੍ਹਾਂ ਦੀ ਇੰਪੇਅਰਮੈਂਟ ਡਿਸਕਸ ਕਰੀ ਹੈ, ਹੀਅਰਿੰਗ ਇੰਪੇਅਰਮੈਂਟ, ਵਿਜ਼ੂਅਲ ਇੰਪੇਅਰਮੈਂਟ, ਹੀਅਰਿੰਗ ਹੋ ਗਿਆ, ਵਿਜ਼ੂਅਲ ਹੋ ਗਿਆ, ਇੱਕ ਸਾਡੀ ਸਪੀਚ ਦੀ ਆਪਾਂ ਇੰਪੇਅਰਮੈਂਟ ਕਰ ਲਈ, ਅਤੇ ਫਿਰ ਅਸੀਂ ਲੋਕੋਮੋਟਰ ਕਰ ਲਈ। ਹੁਣ ਨੈਕਸਟ ਜਾ ਕੇ ਇੱਕ ਅਜਿਹੀ ਕੰਡੀਸ਼ਨ ਵੀ ਆਉਂਦੀ ਹੈ ਜਿਹਦੇ ਵਿੱਚ ਮਲਟੀਪਲ ਇੰਪੇਅਰਮੈਂਟਸ ਵੀ ਹੋ ਸਕਦੀਆਂ, ਮਤਲਬ ਇੱਕ ਬੱਚੇ ਦੇ ਵਿੱਚ ਇੱਕ ਤੋਂ ਵੱਧ ਇੰਪੇਅਰਮੈਂਟ ਹੋ ਸਕਦੀ ਹੈ। ਮਲਟੀਪਲ ਇੰਪੇਅਰਮੈਂਟ ਇਜ਼ ਕਾਮਨ ਟੂ ਫਾਈਂਡ ਦੈਟ ਵਟ ਐਵਰ ਕਾਲਡ ਅ ਸਿੰਗਲ ਟਾਈਪ ਆਫ ਇੰਪੇਅਰਮੈਂਟ ਆਲਸੋ ਕਾਲਡ ਅਦਰ। ਕਈ ਵਾਰੀ ਮੰਨ ਲਓ ਸਾਡੇ ਬ੍ਰੇਨ 'ਚ ਸੱਟ ਲੱਗੀ, ਉਹਦੇ ਕਰਕੇ ਸਾਡਾ ਲੈਂਗੁਏਜ ਨੂੰ ਸੁਣਨ ਬੋਲਣ ਵਾਲਾ ਸਪੀਚ ਇੰਪੇਅਰਮੈਂਟ ਵੀ ਹੋ ਗਈ, ਉਹਦੇ ਨਾਲ ਸਾਨੂੰ ਵਿਜ਼ੂਅਲ ਇੰਪੇਅਰਮੈਂਟ ਵੀ ਹੋ ਗਈ, ਅਤੇ ਉਹਦੇ ਨਾਲ ਸਾਨੂੰ ਲੋਕੋਮੋਟਰ ਇੰਪੇਅਰਮੈਂਟ ਵੀ ਹੋ ਗਈ। ਦਿਸ ਇਜ਼ ਪਰਟੀਕੁਲਰਲੀ ਟਰੂ ਵੇਅਰ ਡਿਜ਼ੀਜ਼ ਔਰ ਟਰੋਮਾ ਇਜ਼ ਸਵੀਅਰ। ਜੇ ਕੋਈ ਸਾਡੇ ਬ੍ਰੇਨ ਨੂੰ ਲੱਗਣ ਵਾਲੀ ਬਿਮਾਰੀ ਜਾਂ ਫਿਰ ਹਾਦਸਾ ਸੱਟ ਬਹੁਤ ਜ਼ਿਆਦਾ ਭਿਅੰਕਰ ਹੈ ਤਾਂ ਇਹਦੇ ਵਿੱਚ ਜਿਹੜੀਆਂ ਇੰਪੇਅਰਮੈਂਟ ਹੈ ਜਾਂ ਫਿਰ ਜਿਹੜੀਆਂ ਉਮਰ ਦੇ ਨਾਲ ਇੰਪੇਅਰਮੈਂਟ ਹੁੰਦੀਆਂ ਇਹ ਹਮੇਸ਼ਾ ਮਲਟੀਪਲ ਫਾਰਮ ਦੇ ਵਿੱਚ ਹੁੰਦੀਆਂ ਨੇ। ਡੈਫ ਬਲਾਈਂਡਨੈਸ ਆਮ ਤੌਰ 'ਤੇ ਅਸੀਂ ਕੀ ਦੇਖਦੇ ਹਾਂ, ਬੋਲੇ ਅਤੇ ਅੰਨੇ ਇਜ਼ ਵਨ ਕਾਮਨਲੀ ਆਈਡੈਂਟੀਫਾਈਡ ਕੋਂਬੀਨੇਸ਼ਨ। ਗੂੰਗੇ ਬੋਲੇ ਅਸੀਂ ਆਮ ਹੀ ਸੁਣਦੇ ਹਾਂ। ਪੀਪਲ ਵਿਦ ਡਿਵੈਲਪਮੈਂਟਲ ਡਿਸੇਬਿਲਟੀਜ਼ ਮੇ ਹੈਵ ਏ ਕੋਂਬੀਨੇਸ਼ਨ ਆਫ ਮੈਂਟਲ ਐਂਡ ਫਿਜ਼ੀਕਲ ਇੰਪੇਅਰਮੈਂਟ। ਜਿਹੜੇ ਲੋਕਾਂ ਦੇ ਵਿੱਚ ਵਿਕਾਸ ਦੇ ਵਿੱਚ ਡਿਸੇਬਿਲਟੀ ਹੁੰਦੀ ਹੈ ਬ੍ਰੇਨ ਘੱਟ ਹੋਣ ਕਰਕੇ, ਉਹਨਾਂ ਦੇ ਵਿੱਚ ਮੈਂਟਲ ਅਤੇ ਫਿਜ਼ੀਕਲ ਇੰਪੇਅਰਮੈਂਟ ਦੇਖਣ ਨੂੰ ਮਿਲਦੀਆਂ ਨੇ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਫੰਕਸ਼ਨ ਲਿਮਿਟੇਸ਼ਨਸ ਬਹੁਤ ਜ਼ਿਆਦਾ ਹੁੰਦੀਆਂ ਅਤੇ 2 ਜਾਂ 3 ਏਰੀਆ ਦੇ ਵਿੱਚ ਹੁੰਦੀਆਂ ਨੇ। ਡਾਇਬਟੀਜ਼ ਜਿਹਦੇ ਕਰਕੇ ਕਈ ਵਾਰੀ ਬਲਾਈਂਡਨੈਸ ਵੀ ਹੋ ਜਾਂਦੀ ਹੈ, ਕਈ ਵਾਰ ਸਾਡੀਆਂ ਹੱਥਾਂ ਦਾ ਜਿਹੜੇ ਸੈਂਸੇਸ਼ਨ ਹੈ ਉਹ ਵੀ ਲੋਸਟ ਹੋ ਸਕਦੀ ਹੈ ਜਿਹਦੇ ਕਰਕੇ ਸਾਨੂੰ ਲੋਕੋਮੋਟਰ ਡਿਸੇਬਿਲਿਟੀ ਹੋ ਸਕਦੀ ਹੈ। ਸੈਰੀਬਲ ਪੈਲਸੀ ਹੁਣੇ ਤੁਹਾਨੂੰ ਦੱਸਿਆ ਸੀ, ਬ੍ਰੇਨ ਦੇ ਕਿਸੇ ਹਿੱਸੇ ਦੇ ਵਿੱਚ ਸੱਟ ਲੱਗਣਾ
ਇਹਦੇ ਵਿੱਚ ਕੀ ਹੁੰਦਾ ਵਿਜ਼ੂਅਲ ਇੰਪੇਅਰਮੈਂਟ ਵੀ ਹੁੰਦੀ ਹੈ, ਹੀਅਰਿੰਗ ਵੀ ਹੁੰਦੀ ਹੈ, ਲੈਂਗੁਏਜ ਵੀ ਹੋ ਸਕਦੀ ਹੈ ਤੇ ਕੋਗਨੀਟਿਵ ਇੰਪੇਅਰਮੈਂਟ, ਮਤਲਬ ਇਹ ਚਾਰ ਤਰ੍ਹਾਂ ਦੀਆਂ ਇੰਪੇਅਰਮੈਂਟਸ ਇਕੱਠੀਆਂ ਹੋ ਸਕਦੀਆਂ ਨੇ। ਹੁਣ ਕਾਜ਼ਸ, ਹੁਣੇ ਆਪਾਂ ਪੜ੍ਹਿਆ ਕਿ ਜਿਹੜੇ ਮਲਟੀਪਲ ਇੰਪੇਅਰਮੈਂਟਸ ਹੈ ਦੈਟ ਆਰ ਰਿਲੇਟਡ ਟੂ ਡਿਵੈਲਪਮੈਂਟ ਪ੍ਰੋਬਲਮ, ਮਤਲਬ ਜਾਂ ਤਾਂ ਸਾਡੇ ਵਿਕਾਸ ਦੇ ਵਿੱਚ ਕੋਈ ਸਮੱਸਿਆ ਜਾਂ ਫਿਰ ਸਾਡੇ ਬ੍ਰੇਨ ਦੀ ਇੰਜਰੀ ਹੈ, ਇਹ ਕਾਰਨ ਹੋ ਸਕਦੇ ਨੇ ਮਲਟੀਪਲ ਇੰਪੇਅਰਮੈਂਟ ਦੇ। ਮੋਟਾ ਮੋਟਾ ਦੇਖ ਲਓ, ਬ੍ਰੇਨ ਇੰਜਰੀ ਜਾਂ ਇਨਫੈਕਸ਼ਨ ਬਿਫੋਰ, ਡਿਊਰਿੰਗ ਔਰ ਆਫਟਰ ਬਰਥ, ਗਰੋਥ ਔਰ ਨਿਊਟ੍ਰੀਸ਼ਨਲ ਪ੍ਰੋਬਲਮ, ਬੱਚੇ ਨੂੰ ਪ੍ਰੀ ਨੈਟਲ ਬਰਥ ਤੋਂ ਪਹਿਲਾਂ, ਬਰਥ ਤੋਂ ਤੁਰੰਤ ਬਾਅਦ ਜੇ ਉਹਨੂੰ ਪ੍ਰੋਪਰ ਨਿਊਟ੍ਰੀਸ਼ਨ ਨਹੀਂ ਮਿਲਿਆ, ਇਟ ਮੇ ਲੀਡ ਟੂ ਡੈਮੇਜ ਆਫ ਬ੍ਰੇਨ ਕੋਜ਼ਿੰਗ ਮਲਟੀਪਲ ਇੰਪੇਅਰਮੈਂਟ। ਇਸ ਤੋਂ ਬਿਨਾਂ ਉਹਦੇ ਕ੍ਰੋਮੋਸੋਮ ਜਾਂ ਜੀਨ ਦੇ ਵਿੱਚ ਐਬਨੋਰਮੈਲਿਟੀਜ਼ ਹੋਣ ਤਾਂ ਵੀ ਇੱਕ ਤੋਂ ਵੱਧ ਇੰਪੇਅਰਮੈਂਟ ਉਹਨੂੰ ਹੋ ਸਕਦੀ ਹੈ। ਬਰਥ ਲੌਂਗ ਬਿਫੋਰ ਦਾ ਐਕਸਪੈਕਟਡ ਬਰਥ ਟਾਈਮ, ਜਿਹਨੂੰ ਅਸੀਂ ਪ੍ਰੀ ਮੈਚਿਓਰ ਕਹਿੰਦੇ ਹਾਂ, ਪ੍ਰੀ ਮੈਚਿਓਰ ਤਾਂ ਆਮ ਜੀ ਗੱਲ ਹੈ, ਐਕਸਟ੍ਰੀਮ ਪ੍ਰੀ ਮੈਚਿਓਰ, 6ਵੇਂ ਮਹੀਨੇ 7ਵੇਂ ਮਹੀਨੇ ਬੱਚੇ ਦਾ ਬਰਥ ਹੋ ਜਾਣਾ, ਇਟ ਮੇ ਕੋਜ਼ ਮਲਟੀਪਲ ਇੰਪੇਅਰਮੈਂਟ। ਪੂਅਰ ਮੈਟਰਨਲ ਡਾਇਟ ਐਂਡ ਐਬਸੈਂਟ ਆਫ ਮਿਨੀਮਲ ਹੈਲਥ ਕੇਅਰ, ਅਗਰ ਬੱਚੇ ਦੀ ਮਾਂ ਡਿਊਰਿੰਗ ਪ੍ਰੈਗਨੈਂਸੀ ਵਧੀਆ ਭੋਜਨ ਨਹੀਂ ਲੈ ਰਹੀ ਜਾਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖ ਰਹੀ, ਇਟ ਮੇ ਲੀਡ ਟੂ ਮਲਟੀਪਲ ਇੰਪੇਅਰਮੈਂਟ ਇਨ ਦਾ ਚਾਈਲਡ। ਡਰੱਗ ਅਬਿਊਜ਼ ਡਿਊਰਿੰਗ ਪ੍ਰੈਗਨੈਂਸੀ, ਕੁਛ ਲੇਡੀਜ਼ ਨੇ, ਭਾਰਤੀ ਸੰਸਕ੍ਰਿਤੀ ਦੇ ਵਿੱਚ ਤਾਂ ਨਹੀਂ ਦੇਖਣ ਨੂੰ ਮਿਲਦਾ, ਪਰ ਵੈਸਟਰਨ ਕਲਚਰ ਵਿੱਚ ਆਮ ਹੈ ਕਿ ਜਿਹੜੀਆਂ ਲੇਡੀਜ਼ ਨੇ ਉਹ ਡਰੱਗ ਦਾ ਸ਼ਿਕਾਰ ਹੁੰਦੀਆਂ ਨੇ, ਨਸ਼ਿਆਂ ਦਾ ਸ਼ਿਕਾਰ ਹੁੰਦੀਆਂ ਨੇ, ਨਸ਼ਿਆਂ ਦੀ ਵਰਤੋਂ ਕਰਨਾ ਡਿਊਰਿੰਗ ਪ੍ਰੈਗਨੈਂਸੀ, ਅਲਕੋਹਲ ਲੈਣਾ, ਸਮੋਕਿੰਗ ਕਰਨਾ, ਇਟ ਮੇ ਆਲਸੋ ਲੀਡ ਟੂ ਮਲਟੀਪਲ ਇੰਪੇਅਰਮੈਂਟ। ਨੈਕਸਟ ਜਿਹੜਾ ਸਾਡਾ ਇਹਦੇ ਵਿੱਚ ਸ਼ਾਮਿਲ ਹੈ, ਚਿਲਡਰਨ ਵਿਦ ਸਪੈਸ਼ਲ ਨੀਡਸ ਵਿੱਚ, ਹੁਣ ਤੱਕ ਬੱਚਿਓ ਅਸੀਂ ਸਾਰੀਆਂ ਫਿਜ਼ੀਕਲ ਇੰਪੇਅਰਮੈਂਟਸ ਦੀ ਗੱਲ ਕੀਤੀ ਹੈ, ਫਿਜ਼ੀਕਲ ਹੈਂਡੀਕੈਪਸ ਦੀ ਗੱਲ ਕੀਤੀ ਹੈ, ਹੁਣ ਅਸੀਂ ਕੁਛ ਜਿਹੜੀਆਂ ਇਮੋਸ਼ਨਲ ਜਾਂ ਕੋਗਨੀਟਿਵ ਡਿਸੇਬਿਲਟੀਜ਼ ਬਾਰੇ ਗੱਲ ਕਰਾਂਗੇ, ਜਿਨ੍ਹਾਂ ਕਰਕੇ ਬੱਚੇ ਨੂੰ ਲੈਂਗੁਏਜ ਦੇ ਵਿੱਚ, ਪੜ੍ਹਨ ਲਿਖਣ ਦੇ ਵਿੱਚ ਦਿੱਕਤ ਆ ਸਕਦੀ ਹੈ। ਹੁਣ ਲਰਨਿੰਗ ਡਿਸੇਬਿਲਟੀ ਆਮ ਤੌਰ 'ਤੇ ਪੁੱਛ ਲੀਆਂ ਜਾਂਦੀਆਂ ਪੇਪਰਾਂ ਦੇ ਵਿੱਚ, ਵੈਸੇ ਮੈਂ ਤੁਹਾਨੂੰ ਅਲੱਗ ਵੀਡੀਓ ਦੇ ਵਿੱਚ ਸਾਰੀਆਂ ਲਰਨਿੰਗ ਡਿਸੇਬਿਲਟੀਜ਼ ਡਿਟੇਲ 'ਚ ਵੀ ਕਰਾਊਂਗੀ, ਫਿਰ ਵੀ ਚਲੋ ਆਪਾਂ ਇੱਕ ਵਾਰੀ ਮੋਟੇ ਤੌਰ 'ਤੇ ਦੇਖਦੇ ਹਾਂ। ਲਰਨਿੰਗ ਡਿਸੇਬਿਲਟੀਜ਼ ਐਨੀ ਵਨ ਆਫ ਦਾ ਡਾਈਵਰਸ ਗਰੁੱਪ ਆਫ ਕੰਡੀਸ਼ਨ, ਮਤਲਬ ਇੱਕ ਵੱਖਰੇ ਤਰ੍ਹਾਂ ਦੀ ਕੰਡੀਸ਼ਨ ਹੁੰਦੀ ਹੈ ਜਿਹੜੀ ਕਿ ਨਿਊਰੋਲੋਜੀਕਲ ਓਰੀਜਨ ਦੀ ਮੰਨੀ ਜਾਂਦੀ ਹੈ, ਯਾਨੀ ਕਿ ਇਹ ਬ੍ਰੇਨ ਨਾਲ ਸੰਬੰਧਿਤ ਹੋ ਸਕਦੀ ਹੈ, ਬ੍ਰੇਨ ਦੀ ਫੰਕਸ਼ਨਿੰਗ ਨਾਲ ਸੰਬੰਧਿਤ ਹੋ ਸਕਦੀ ਹੈ। ਦੈਟ ਕੋਜ਼ ਸਿਗਨੀਫੀਕੈਂਟ ਡਿਫੀਕਲਟੀ ਇਨ ਪਰਸੀਵਿੰਗ ਔਰ ਪ੍ਰੋਸੈਸਿੰਗ ਆਡੀਟਰੀ, ਵਿਜ਼ੂਅਲ ਔਰ ਸਪੈਸ਼ਲ ਇਨਫੋਰਮੇਸ਼ਨ, ਮਤਲਬ ਸਾਡੇ ਬ੍ਰੇਨ ਦੁਆਰਾ ਲਿਖੀ ਹੋਈ, ਸੁਣੀ ਹੋਈ ਜਾਂ ਅੰਦਾਜ਼ਾ ਲਗਾ ਕੇ ਕਿਸੇ ਵੀ ਸਿੰਬਲ ਵਗੈਰਾ ਨੂੰ ਦੇਖ ਕੇ, ਜਿਵੇਂ ਅਸੀਂ ਹੱਥ ਦੇ ਨਾਲ ਆਪਣੀ ਹਾਈਟ, ਲੈਂਥ, ਉਚਾਈ ਵਗੈਰਾ ਦਾ ਅੰਦਾਜ਼ਾ ਲਗਾਉਂਦੇ ਹਾਂ, ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨੂੰ ਪਰਸੀਵ ਕਰਨਾ, ਪ੍ਰਾਪਤ ਕਰਨਾ, ਸਮਝਣਾ ਤੇ ਪ੍ਰੋਸੈਸ ਕਰਨਾ ਡਿਊ ਟੂ ਨਿਊਰੋਲੋਜੀਕਲ ਪ੍ਰੋਬਲਮਸ ਜਾਂ ਫਿਰ ਇੱਕ ਤੋਂ ਵੱਧ ਸਮੱਸਿਆਵਾਂ ਦਾ ਹੋਣਾ ਲਰਨਿੰਗ ਡਿਸੇਬਿਲਟੀ ਕਹਾਉਂਦਾ। ਲਰਨਿੰਗ ਡਿਫੀਕਲਟੀਜ਼ ਆਫਨ ਅਕਰ ਇਨ ਚਿਲਡਰਨ ਵਿਦ ਐਵਰੇਜ ਔਰ ਅਬਵ ਐਵਰੇਜ ਇੰਟੈਲੀਜੈਂਸ। ਹੁਣ ਇਸ ਚੀਜ਼ ਨੂੰ ਬਿਲਕੁਲ ਨਹੀਂ ਮੰਨਣਾ ਕਿ ਜਿਹੜੇ ਲਰਨਿੰਗ ਡਿਸੇਬਿਲਟੀਜ਼ ਵਾਲੇ ਬੱਚੇ ਹੁੰਦੇ ਨੇ ਉਹਨਾਂ ਦਾ ਆਈ ਕਿਊ ਘੱਟ ਹੁੰਦਾ, ਨੋ ਨੈਵਰ, ਦੇ ਮੇ ਹੈਵ ਹਾਈ ਆਈ ਕਿਊ ਦੈਨ ਨੋਰਮਲ ਚਿਲਡਰਨ, ਇਹਨਾਂ ਦਾ ਆਈ ਕਿਊ ਪੂਰਾ ਹੋ ਸਕਦਾ ਹੈ, ਵੱਧ ਵੀ ਹੋ ਸਕਦਾ ਹੈ, ਬਟ ਇਹਨਾਂ ਦੀ ਪ੍ਰੋਸੈਸਿੰਗ ਦੇ ਵਿੱਚ, ਯਾਨੀ ਕਿ ਜਿਹੜਾ ਪ੍ਰੋਸੈਸ ਕਰਨ ਵਾਲਾ ਰੀਜ਼ਨ ਹੈ ਦਿਮਾਗ ਦਾ, ਉਹਦੇ ਵਿੱਚ ਕੋਈ ਸਮੱਸਿਆ ਹੋ ਸਕਦੀ ਹੈ ਜਿਹਦੇ ਕਰਕੇ ਉਹ ਲੈਂਗੁਏਜ ਨੂੰ ਪ੍ਰਸੀਵ ਤੇ ਪ੍ਰੋਸੈਸ ਪ੍ਰੋਪਰਲੀ ਨਹੀਂ ਕਰ ਸਕਦੇ ਸੁਣ ਕੇ ਤੇ ਦੇਖ ਕੇ। ਦੇ ਇਨਵੋਲਵ ਵਨ ਔਰ ਮੋਰ ਆਫ ਦਾ ਬੇਸਿਕ ਪ੍ਰੋਸੈਸ ਯੂਜ ਇਨ ਅੰਡਰਸਟੈਂਡਿੰਗ ਔਰ ਯੂਜਿੰਗ ਸਪੋਕਨ ਔਰ ਰਿਟਨ ਲੈਂਗੁਏਜ। ਆਮ ਤੌਰ 'ਤੇ ਇਹ ਭਾਸ਼ਾ ਨੂੰ ਸਮਝਣ ਤੇ ਐਕਸਪ੍ਰੈਸ ਕਰਨ ਨਾਲ ਸੰਬੰਧਿਤ ਹੁੰਦੀਆਂ ਨੇ। ਇਹਨਾਂ ਦੇ ਵਿੱਚ ਕੀ ਆ ਸਕਦਾ ਹੈ, ਜਿਵੇਂ ਕਿ ਰੀਡਿੰਗ ਡਿਸੇਬਿਲਿਟੀ ਹੈ, ਕਈ ਬੱਚੇ ਬੀ ਨੂੰ ਡੀ ਲੈਂਦੇ ਨੇ, 3 ਨੂੰ 5 ਪੜ੍ਹਦੇ ਨੇ, ਠੀਕ ਹੈ, 6 ਨੂੰ 9 ਪੜ੍ਹਦੇ ਨੇ, ਭੁਲੇਖਾ ਪੈਣਾ ਅੱਖਰਾਂ ਦਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਪਤਾ ਨਹੀਂ ਹੈਗਾ, ਇਹਦਾ ਮਤਲਬ ਉਹਨਾਂ ਦਾ ਬ੍ਰੇਨ ਠੀਕ ਪ੍ਰੋਸੈਸ ਨਹੀਂ ਕਰ ਪਾ ਰਿਹਾ, ਦੈਟ ਇਜ਼ ਕਾਲਡ ਡਿਸਲੈਕਸੀਆ। ਰਾਈਟਿੰਗ, ਲਿਖਣ ਦਾ ਨਹੀਂ ਪਤਾ ਲੱਗਦਾ ਵੀ ਕਿਵੇਂ ਪਾਉਣਾ ਅੱਖਰ, ਬੀ ਪਾਉਂਦੇ ਪੁੱਠੀ ਪਾ ਦਿੰਦੇ ਨੇ, ਠੀਕ ਹੈ, ਉਹ ਡਿਸਗ੍ਰਾਫੀਆ ਹੋ ਗਈ। ਮੈਥਮੈਟੀਕਲ ਕੈਲਕੂਲੇਸ਼ਨ, ਜੋੜ ਕਰਨ ਲੱਗਦੇ ਨੇ, ਗੁਣਾ ਕਰੀ ਜਾਂਦੇ ਨੇ, ਪ੍ਰੋਪਰ ਨਹੀਂ ਕਰ ਪਾ ਰਹੇ ਜੋੜ, ਉਹਨੂੰ ਅਸੀਂ ਡਿਸਕੈਲਕੂਲੀਆ ਕਹਿ ਦਿੰਦੇ ਹਾਂ। ਹੁਣ ਕਾਜ਼ਸ ਕੀ ਨੇ, ਦੇ ਕਾਜ਼ਸ ਫਾਰ ਲਰਨਿੰਗ ਡਿਸੇਬਿਲਿਟੀਜ਼ ਆਰ ਨੋਟ ਵੈਲ ਅੰਡਰਸਟੂਡ, ਮਤਲਬ ਇਹਦਾ ਹਜੇ ਪ੍ਰੋਪਰ ਪਤਾ ਨਹੀਂ ਲੱਗਿਆ,
ਤੇ ਇਹਦਾ ਕੋਈ ਅਪੈਰੈਂਟ ਕੌਜ਼ ਸਾਡੇ ਸਾਹਮਣੇ ਨਹੀਂ ਆਇਆ, ਪਰ ਕੁਝ ਨਿਊਰੋਲੋਜੀਕਲ ਇੰਪੇਅਰਮੈਂਟ ਕਰਕੇ ਇਦਾਂ ਦੀਆਂ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ ਨੇ। ਇਹਦਾ ਮੇਜਰ ਰੀਜ਼ਨ ਕੀ ਹੈ? ਲਰਨਿੰਗ ਡਿਸੇਬਿਲਿਟੀਜ਼ ਆਫਨ ਰਨ ਇਨ ਦਾ ਫੈਮਿਲੀ। ਹੈਰੀਡਿਟੀ ਰੀਜ਼ਨਸ ਹੋ ਸਕਦੇ ਨੇ, ਯਾਨੀ ਕਿ ਇਹ ਸਮੱਸਿਆ ਹੋ ਸਕਦਾ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲੀ ਆਵੇ, ਜਾਂ ਫਿਰ ਡਿਊਰਿੰਗ ਪ੍ਰੈਗਨੈਂਸੀ ਤੇ ਬਰਥ ਤੋਂ ਬਾਅਦ ਬੱਚੇ ਨੂੰ ਕੁਝ ਪ੍ਰੋਬਲਮਸ ਹੋ ਸਕਦੀਆਂ ਨੇ, ਜਿਹੜੀਆਂ ਕਿ ਉਹਦੇ ਬ੍ਰੇਨ ਦੇ ਵਿੱਚ ਕੋਈ ਐਨੋਮਲੀਜ਼ ਨੂੰ ਡਿਵੈਲਪ ਕਰ ਸਕਦੀਆਂ ਨੇ। ਕੋਈ ਇਲਨੈਸ ਜਾਂ ਇੰਜਰੀ ਬੱਚੇ ਨੂੰ ਹੋਵੇ, ਜਾਂ ਫਿਰ ਬੱਚੇ ਦਾ ਜਨਮ ਤੋਂ ਪਹਿਲਾਂ ਅਗਰ ਉਹਦੀ ਮਾਂ ਐਲਕੋਹਲ ਜਾਂ ਡਰੱਗਸ ਦਾ ਇਸਤੇਮਾਲ ਕਰਦੀ ਹੈ, ਬੱਚੇ ਦਾ ਬਰਥ ਸਮੇਂ ਵੇਟ ਘੱਟ ਹੋਣਾ, ਆਕਸੀਜਨ ਘੱਟ ਜਾਣਾ, ਜਾਂ ਬੱਚੇ ਦਾ ਪ੍ਰੀ ਮੈਚਿਓਰ ਬਰਥ, ਇੱਦਾਂ ਦੀਆਂ ਸਮੱਸਿਆਵਾਂ ਕਰਕੇ ਬੱਚੇ ਨੂੰ ਬ੍ਰੇਨ ਦੇ ਫੰਕਸ਼ਨਿੰਗ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਵਿਚ ਮੇ ਲੀਡ ਟੂ ਡਿਵੈਲਪਮੈਂਟ ਆਫ ਲਰਨਿੰਗ ਡਿਸੇਬਿਲਿਟੀਜ਼। ਬਰਥ ਤੋਂ ਬਾਅਦ ਕੋਈ ਨਾ ਕੋਈ ਇੰਜਰੀ ਹੋ ਜਾਣਾ ਐਕਸੀਡੈਂਟ ਕਰਕੇ, ਇਟ ਮੇ ਆਲਸੋ ਲੀਡ ਟੂ ਲਰਨਿੰਗ ਡਿਸੇਬਿਲਿਟੀਜ਼। ਜਾਂ ਫਿਰ ਬੱਚਾ, ਕਈ ਵਾਰੀ ਬੱਚੇ ਕੀ ਹੁੰਦੇ, ਬੱਚਿਆਂ ਦੇ ਪੇਰੈਂਟਸ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਹੁੰਦੇ ਨੇ, ਪੈਸਟੀਸਾਈਡਸ ਵਾਲੀਆਂ ਜਾਂ ਫਿਰ ਖਦਾਨਾਂ ਜਿੱਥੇ ਖਾਨਾਂ ਦੇ ਵਿੱਚੋਂ ਧਾਤਾਂ ਕੱਢੀਆਂ ਜਾਂਦੀਆਂ, ਤੇ ਬੱਚੇ ਵੀ ਅਕਸਰ ਉਹਨਾਂ ਦੇ ਨਾਲ ਜਾਂਦੇ ਰਹਿੰਦੇ ਨੇ ਛੋਟੀ ਉਮਰ ਦੇ ਵਿੱਚ। ਇਦਾਂ ਦੇ ਬੱਚੇ ਵੀ ਇਹ ਲਰਨਿੰਗ ਡਿਸੇਬਿਲਿਟੀ ਦਾ ਸ਼ਿਕਾਰ ਹੋ ਸਕਦੇ ਨੇ ਡਿਊ ਟੂ ਟੌਕਸਿਕ ਐਕਸਪੋਜ਼ਰ। ਇੱਕ ਨੈਕਸਟ ਨਵੀਂ ਚੀਜ਼ ਜਿਹੜੀ ਅੱਜ ਕੱਲ੍ਹ ਬਹੁਤ ਪੁੱਛੀ ਜਾਂਦੀ ਹੈ, ਇਮੋਸ਼ਨਲ ਤੇ ਬਿਹੇਵੀਅਰਲ ਪ੍ਰੋਬਲਮਸ ਵਾਲੇ ਬੱਚੇ, ਦੇ ਮੇ ਆਲਸੋ ਨੀਡ ਸਪੈਸ਼ਲ ਕੇਅਰ। ਇਹਨਾਂ ਨੂੰ ਵੀ ਅਸੀਂ CWSN ਕਵਾਂਗੇ, ਚਿਲਡਰਨ ਵਿਦ ਸਪੈਸ਼ਲ ਨੀਡਸ। ਅਗਰ ਕਿਸੇ ਬੱਚੇ ਨੂੰ ਕੋਈ ਇਮੋਸ਼ਨਲ ਜਾਂ ਬਿਹੇਵੀਅਰਲ ਡਿਸਆਰਡਰ ਹੈ, ਤਾਂ ਉਹ ਡਿਮਾਂਡ ਕਰਦਾ ਸਾਡੇ ਤੋਂ ਸਪੈਸ਼ਲ ਕੇਅਰ ਦੀ, ਉਹਨੂੰ ਵੀ ਅਸੀਂ ਇਹਦੇ ਨਾਲ ਸੰਬੰਧਿਤ ਕਰਕੇ ਚੱਲਦੇ ਹਾਂ। ਇਮੋਸ਼ਨਲ ਤੇ ਬਿਹੇਵੀਅਰਲ ਡਿਸਆਰਡਰ ਦੇ ਵਿੱਚ ਬਹੁਤ ਬ੍ਰੌਡ ਕੈਟੇਗਰੀ ਹੈ, ਜਿਹੜੀ ਕਿ ਆਮ ਐਜੂਕੇਸ਼ਨਲ ਸੈਟਿੰਗਸ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਉਹਨਾਂ ਬੱਚਿਆਂ ਲਈ ਜਿਹੜੇ ਕਿ ਪਰਸੀਵ ਨਹੀਂ ਕਰ ਪਾਉਂਦੇ, ਕਿਸੇ ਔਖੀਆਂ ਹਾਲਤਾਂ ਦੇ ਸ਼ਿਕਾਰ ਹੁੰਦੇ ਨੇ, ਜਿਨ੍ਹਾਂ ਕਰਕੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਪ੍ਰਭਾਵਿਤ ਹੁੰਦੀ ਹੈ। ਯਾਨੀ ਕਿ ਜਿਹੜੀਆਂ ਇਮੋਸ਼ਨਲ ਤੇ ਬਿਹੇਵੀਅਰਲ ਪ੍ਰੋਬਲਮਸ ਹੈ, ਦੈਟ ਆਰ ਰਿਲੇਟਡ ਟੂ ਇਨਵਾਇਰਮੈਂਟ ਆਫ ਦਾ ਚਾਈਲਡ। ਜਦੋਂ ਬੱਚੇ ਨੂੰ ਉਚਿਤ ਵਾਤਾਵਰਨ ਨਹੀਂ ਮਿਲਦਾ, ਤਾਂ ਬੱਚੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਸ਼ਿਕਾਰ ਹੋ ਜਾਂਦੇ ਨੇ, ਇਮੋਸ਼ਨਲੀ ਅਨਸਟੇਬਲ ਹੋ ਜਾਂਦੇ ਨੇ। ਇਹਨਾਂ ਬੱਚਿਆਂ ਨੂੰ ਇਹ ਸਮੱਸਿਆਵਾਂ ਹੁੰਦੀਆਂ ਨੇ। ਇੱਦਾਂ ਦੇ ਬੱਚੇ ਡਿਫੀਕਲਟ ਟੂ ਲਰਨ, ਬੱਚੇ ਯਾਦ ਨਹੀਂ ਕਰ ਪਾਉਂਦੇ, ਪਰ ਯਾਦ ਦੈਟ ਕੈਨ ਨਾਟ ਬੀ ਐਕਸਪਲੇਨਡ ਬਾਈ ਇੰਟਲੈਕਚੁਅਲ ਸੈਂਸਰੀ ਔਰ ਹੈਲਥ ਫੈਕਟਰ। ਹੁਣ ਯਾਦ ਕਰਨ ਦੇ ਪਿੱਛੇ ਰੀਜ਼ਨ ਇਹ ਨਹੀਂ ਹੁੰਦਾ ਕਿ ਉਹਨਾਂ ਦਾ ਬ੍ਰੇਨ ਘੱਟ ਹੈ, ਜਾਂ ਉਹਨਾਂ ਦੀਆਂ ਸੈਂਸਸ ਨਹੀਂ ਕੰਮ ਕਰਦੀਆਂ, ਜਾਂ ਫਿਰ ਉਹਨਾਂ ਦੀ ਸਿਹਤ ਠੀਕ ਨਹੀਂ, ਮਤਲਬ ਉਹਨਾਂ ਦੀ ਮੈਂਟਲ ਹਾਲਤ ਠੀਕ ਨਹੀਂ ਹੈ। ਬ੍ਰੇਨ ਦੀ ਫੰਕਸ਼ਨਿੰਗ ਪ੍ਰੋਪਰ ਹੈ, ਪਰ ਜਿਹੜੀ ਉਹਦੇ ਮੈਂਟਲ ਹੈਲਥ ਹੈ ਉਹ ਪ੍ਰੋਪਰ ਨਹੀਂ ਹੈ, ਮਤਲਬ ਉਹ ਧਿਆਨ ਨਹੀਂ ਲਗਾ ਪਾ ਰਿਹਾ ਇਮੋਸ਼ਨਲ ਡਿਸਟਰਬੈਂਸ ਕਰਕੇ। ਡਿਫੀਕਲਟੀ ਟੂ ਬਿਲਡ ਔਰ ਮੇਨਟੇਨ ਸੈਟਿਸਫੈਕਟਰੀ ਇੰਟਰਪਰਸਨਲ ਰਿਲੇਸ਼ਨਸ਼ਿਪ ਵਿਦ ਪੀਅਰਸ ਐਂਡ ਟੀਚਰ। ਇੱਦਾਂ ਦੇ ਬੱਚੇ ਕਈ ਵਾਰੀ ਅਧਿਆਪਕਾਂ ਨਾਲ ਤੇ ਆਪਣੇ ਹਮ ਉਮਰਾਂ ਨਾਲ ਵਧੀਆ ਸੰਬੰਧ ਸਥਾਪਿਤ ਨਹੀਂ ਕਰ ਪਾਉਂਦੇ, ਮਤਲਬ ਸਮਾਜਿਕ ਸੰਬੰਧ ਉਹਨਾਂ ਦੇ ਅੱਛੇ ਨਹੀਂ ਹੁੰਦੇ। ਇਨ ਐਪਰੋਪਰੀਏਟ ਟਾਈਪਸ ਆਫ ਬਿਹੇਵੀਅਰ ਔਰ ਫੀਲਿੰਗਸ ਅੰਡਰ ਨੋਰਮਲ ਸਰਕਮਸਟੈਂਸਿਸ। ਇੱਦਾਂ ਦੇ ਬੱਚੇ ਆਮ ਹਾਲਾਤਾਂ ਦੇ ਵਿੱਚ ਵੀ ਜਿਹੜੇ ਅਨਐਪਰੋਪਰੀਏਟ ਇਨਐਪਰੋਪਰੀਏਟ ਬਿਹੇਵੀਅਰ ਸ਼ੋ ਕਰਦੇ ਨੇ, ਐਂ ਲੱਗਦਾ ਰਹਿੰਦਾ ਵੀ ਜਾਂ ਤਾਂ ਉਹ ਬਹੁਤ ਇਕੱਲਾ ਮਹਿਸੂਸ ਕਰ ਰਹੇ ਨੇ, ਕਿਸੇ ਨਾਲ ਬੋਲਣਾ ਨਹੀਂ ਚਾਹੁੰਦੇ। ਇਹ ਜਨਰਲ ਪਰਵੈਸਿਵ ਮੂਡ ਆਫ ਅਨਹੈਪੀਨੈਸ ਔਰ ਡਿਪਰੈਸ਼ਨ, ਹਮੇਸ਼ਾ ਨਾਖੁਸ਼ ਤੇ ਡਿਪਰੈਸ਼ਨ ਚ ਰਹਿਣ ਵਾਲੇ ਬੱਚੇ। ਇਹ ਟੈਂਡੈਂਸੀ ਟੂ ਡਿਵੈਲਪ ਫਿਜ਼ੀਕਲ ਸਿੰਪਟਮਸ ਔਰ ਫੀਅਰਸ ਐਸੋਸੀਏਟਡ ਵਿਦ ਪਰਸਨ ਔਰ ਸਕੂਲ ਪ੍ਰੋਬਲਮ। ਇੱਦਾਂ ਦੇ ਬੱਚੇ ਕੁਛ ਡਰ ਦੇ ਸਿੰਪਟਮ ਵੀ ਸ਼ੋ ਕਰਦੇ ਨੇ, ਐਂ ਲੱਗਦਾ ਜਿਵੇਂ ਉਹ ਕਿਸੇ ਚੀਜ਼ ਨੂੰ ਦੇਖ ਕੇ ਡਰਦੇ ਹੁੰਦੇ ਨੇ। ਤਾਂ ਇਹ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਅਸੀਂ ਇਮੋਸ਼ਨਲ ਤੇ ਬਿਹੇਵੀਅਰਲ ਡਿਸਆਰਡਰਸ ਦੇ ਵਿੱਚ ਲੈ ਸਕਦੇ ਹਾਂ, ਜਿਨ੍ਹਾਂ ਕਰਕੇ ਬੱਚੇ ਅੱਛੇ ਸੰਬੰਧ ਆਪਣੇ ਸਾਥੀਆਂ ਨਾਲ, ਹਮ ਉਮਰਾਂ ਦੇ ਨਾਲ ਜਿਹੜੇ ਸਮਾਜਿਕ ਸੰਬੰਧ ਨੇ ਉਹ ਇਸਟੈਬਲਿਸ਼ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਉਹਨਾਂ ਦਾ ਸਮਾਜਿਕ ਦਾਇਰਾ ਵੱਡਾ ਨਹੀਂ ਹੁੰਦਾ। ਕੌਜ਼ਸ ਕੀ ਹੋ ਸਕਦੇ ਨੇ? ਬਾਇਓਲੋਜੀ ਕੈਨ ਵੀ ਅ ਫੈਕਟਰ। ਕਈ ਵਾਰੀ ਜਿਹੜੇ ਇਹ ਫੈਕਟਰਸ ਹੁੰਦੇ ਨੇ, ਇਮੋਸ਼ਨਲ ਤੇ ਬਿਹੇਵੀਅਰਲ ਪ੍ਰੋਬਲਮਸ ਹੁੰਦੀਆਂ ਨੇ, ਇਹ ਜੈਨੇਟਿਕ ਹੁੰਦੀਆਂ ਨੇ, ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਨੇ। ਇਸ ਤੋਂ ਇਲਾਵਾ ਬੱਚੇ ਦੇ ਬ੍ਰੇਨ ਦੇ ਵਿੱਚ ਕੈਮੀਕਲ ਇੰਬੈਲੈਂਸ ਹੋਣ ਕਰਕੇ, ਜਾਂ ਫਿਰ ਕਿਸੇ ਬ੍ਰੇਨ ਦੀ ਸੱਟ ਕਰਕੇ ਜੇ ਇੰਬੈਲੈਂਸ ਹੋ ਜਾਏ, ਤਾਂ ਵੀ ਬੱਚੇ ਇੱਦਾਂ ਦਾ ਬਿਹੇਵੀਅਰ ਸ਼ੋ ਕਰਦੇ ਨੇ। ਇਸ ਤੋਂ ਬਿਨਾਂ ਸਭ ਤੋਂ ਵੱਡਾ ਕਾਰਨ ਜਿਹੜਾ ਹੈ, ਦੈਟ ਇਜ਼ ਅ ਪਰਸਨਸ ਸਰਾਊਂਡਿੰਗ।
ਜਿਹੜੀਆਂ ਕਿ ਉਹਦੇ ਵਿੱਚ ਰੋਲ ਪਲੇ ਕਰਦੀਆਂ ਨੇ। ਅਗਰ ਜਿਹੜਾ ਬੱਚਾ ਹੈ ਉਹ ਗਾਲਾਂ ਦਾ ਸ਼ਿਕਾਰ ਰਹਿੰਦਾ, ਬਹੁਤ ਜ਼ਿਆਦਾ ਸਟ੍ਰੈਸ 'ਚ ਰਹਿੰਦਾ, ਅਗਰ ਬੱਚੇ ਨੇ ਪਰਿਵਾਰ ਦੇ ਵਿੱਚ ਕਿਸੇ ਨੇੜੇ ਦੇ ਬੰਦੇ ਨੂੰ ਖੋਇਆ, ਬੱਚਾ ਹਿੰਸਾ ਦਾ ਸ਼ਿਕਾਰ ਹੈ, ਤਾਂ ਉਹਦੇ ਵਿੱਚ ਇੱਦਾਂ ਦੇ ਜਿਹੜੇ ਡਿਸਆਰਡਰਸ ਨੇ ਆਮ ਤੌਰ 'ਤੇ ਡਿਵੈਲਪ ਹੋ ਜਾਂਦੇ ਨੇ। ਇੱਕ ਕਾਮਨ ਜਿਹਾ ਮੈਂ ਤੁਹਾਨੂੰ ਡਿਸਆਰਡਰ ਪੜ੍ਹਾ ਦਿੰਦੀ ਹਾਂ ਜਿਹੜਾ ਕਿ ਆਮ ਪੁੱਛ ਲਿਆ ਜਾਂਦਾ, ADHD ਅਟੈਂਸ਼ਨ ਡੈਫੀਸ਼ਿਟ ਹਾਈਪਰ ਐਕਟੀਵਿਟੀ ਡਿਸਆਰਡਰ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਦੇਖੋ ਜਿਵੇਂ ਬੱਚੇ ਦੀ ਪਿਕਚਰ ਤੋਂ ਸ਼ੋ ਹੋ ਰਿਹਾ ਕਿ ਬੱਚਾ ਬਹੁਤ ਹਾਈਪਰ ਹੋਇਆ ਪਿਆ, ਆਪਣੇ ਆਪ ਦੇ ਵਿੱਚ ਹਾਈਪਰ ਐਕਟੀਵਿਟੀ ਸ਼ੋ ਕਰ ਰਿਹਾ। ਇਹਦਾ ਕਾਰਨ ਕੀ ਹੈ ਕਿ ਇਹਨੂੰ ਧਿਆਨ ਘੱਟ ਮਿਲਿਆ, ਇਹਨੂੰ ਘਰ ਦੇ ਵਿੱਚ ਧਿਆਨ ਘੱਟ ਮਿਲਿਆ, ਜਾਂ ਇਹਨੂੰ ਇਹ ਮਹਿਸੂਸ ਹੋ ਰਿਹਾ ਕਿ ਮੇਰਾ ਕੋਈ ਧਿਆਨ ਨਹੀਂ ਰੱਖ ਰਿਹਾ। ਫਿਰ ਇਹ ਦੂਜਿਆਂ ਦਾ ਧਿਆਨ ਖਿੱਚਣ ਲਈ ਕੀ ਕਰਦਾ, ਹਾਈਪਰ ਐਕਟੀਵਿਟੀ ਸ਼ੋ ਕਰਦਾ ਉਸ ਚੀਜ਼ ਨੂੰ। ਇਸ ਇਹ ਵੀ ਇੱਕ ਇਮੋਸ਼ਨਲ ਪ੍ਰੋਬਲਮ ਹੈ, ਇਹਨੂੰ ਅਸੀਂ ADHD ਕਹਿੰਦੇ। ADHD ਕੀ ਹੈ, ਇੱਕ ਨਿਊਰੋ ਡਿਵੈਲਪਮੈਂਟਲ ਡਿਸਆਰਡਰ ਹੈ। ਬਚਪਨ ਦੇ ਵਿੱਚ ਇਹ ਜਨਮ ਲੈਂਦਾ ਇਹ ਰੋਗ। ਇਹ ਆਮ ਤੌਰ 'ਤੇ ਪਹਿਲਾਂ ਡਾਇਗਨੋਸ ਕਰ ਲਿਆ ਜਾਂਦਾ ਬਚਪਨ ਦੇ ਵਿੱਚ, ਅਤੇ ਇਹ ਜਦੋਂ ਤੱਕ ਬੱਚਾ ਟੀਨੇਜ ਸਮਾਪਤ ਕਰਦਾ, ਅਡਲਟਹੁੱਡ ਦੇ ਵਿੱਚ ਜਾਂਦਾ, ਉਦੋਂ ਤੱਕ ਇਹ ਆਟੋਮੈਟਿਕਲੀ ਖਤਮ ਹੋ ਜਾਂਦਾ। ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੇ ਵਿੱਚ ਕੀ ਹੁੰਦਾ, ਮੇ ਹੈਵ ਟ੍ਰਬਲ ਪੇਇੰਗ ਅਟੈਂਸ਼ਨ। ਫਿਰ ਇੱਦਾਂ ਦੇ ਬੱਚੇ, ਕਿਉਂਕਿ ਦੂਜਿਆਂ ਦਾ ਜਿਹੜਾ ਅਟੈਂਸ਼ਨ ਡੈਫੀਸ਼ਿਟ, ਇਹਨਾਂ ਦਾ ਧਿਆਨ ਘੱਟ ਜਾਂਦਾ, ਅਟੈਂਸ਼ਨ ਨਹੀਂ ਪੇ ਕਰ ਪਾਉਂਦੇ, ਅਤੇ ਇਹ ਆਪਣੇ ਇੰਪਲਸਿਵ ਬਿਹੇਵੀਅਰ ਨੂੰ, ਜਿਹੜਾ ਮਤਲਬ ਬਹੁਤ ਐਕਟਿਵ ਬਿਹੇਵੀਅਰ ਹੈ, ਬਿਨਾਂ ਸੋਚੇ ਸਮਝੇ ਰਿਐਕਟ ਕਰਨ ਵਾਲਾ ਬਿਹੇਵੀਅਰ ਹੈ, ਉਹਨੂੰ ਇਹ ਕੰਟਰੋਲ ਨਹੀਂ ਕਰ ਪਾਉਂਦੇ ਅਤੇ ਓਵਰ ਐਕਟੀਵਿਟੀ ਸ਼ੋ ਕਰਦੇ ਨੇ। ਇਹਨੂੰ ਜਿਹੜਾ ਟ੍ਰੀਟ ਕੀਤਾ ਜਾ ਸਕਦਾ ਦੋ ਤਰੀਕਿਆਂ ਨਾਲ। ਇੱਕ ਤਾਂ ਸਭ ਤੋਂ ਜ਼ਰੂਰੀ ਹੈ, ਇਹਨਾਂ ਨੂੰ ਪਿਆਰ ਦਾ ਮਾਹੌਲ ਚਾਹੀਦਾ ਹੁੰਦਾ, ਪਿਆਰ ਦਾ ਬਿਹੇਵੀਅਰ ਚਾਹੀਦਾ ਹੁੰਦਾ। ਟ੍ਰੀਟਮੈਂਟ ਇਹਨਾਂ ਦਾ ਪਿਆਰ ਹੀ ਹੈ ਬਸ, ਬਿਹੇਵੀਅਰ ਥੈਰੇਪੀ ਅਤੇ ਮੈਡੀਕੇਸ਼ਨ ਦੋਨਾਂ ਚੀਜ਼ਾਂ ਦੇ ਕੋਂਬੀਨੇਸ਼ਨ ਨਾਲ ਇੱਦਾਂ ਦੇ ਬੱਚਿਆਂ ਨੂੰ ਅਸੀਂ ਠੀਕ ਕਰ ਸਕਦੇ ਹਾਂ। ਪ੍ਰੀ ਸਕੂਲ ਏਜ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਨਾਲ ਅਸੀਂ ਜੁੜੇ ਹੋਏ ਹਾਂ ਸਪੈਸ਼ਲੀ, ਉਹਨਾਂ ਦੇ ਵਿੱਚ ਬਿਹੇਵੀਅਰ ਥੈਰੇਪੀ, ਪੇਰੈਂਟਸ ਦੀ ਟ੍ਰੇਨਿੰਗ ਆਮ ਤੌਰ 'ਤੇ ਰਿਕਮੈਂਡ ਕੀਤੀ ਜਾਂਦੀ ਹੈ। ਮੈਡੀਕੇਸ਼ਨ ਨੂੰ ਟਰਾਈ ਕਰਨ ਤੋਂ ਪਹਿਲਾਂ, ਮਤਲਬ ਬਿਮਾਰੀ ਤਾਂ ਇਹਨੂੰ ਅਸੀਂ ਮੰਨ ਹੀ ਨਹੀਂ ਸਕਦੇ, ਇਹ ਇੱਕ ਬਿਹੇਵੀਅਰਲ ਡਿਸਆਰਡਰ ਹੈ, ਅਤੇ ਡਿਸਆਰਡਰ ਨੂੰ ਆਰਡਰ ਵਿੱਚ ਲਿਆਉਣ ਲਈ ਜ਼ਰੂਰੀ ਹੈ ਪਿਆਰ। ਤਾਂ ਇਹਨਾਂ ਬੱਚਿਆਂ 'ਤੇ ਪਹਿਲਾਂ ਜਿਹੜੀ ਬਿਹੇਵੀਅਰ ਥੈਰੇਪੀ ਅਪਲਾਈ ਕੀਤੀ ਜਾਂਦੀ ਹੈ, ਮੈਡੀਕੇਸ਼ਨ ਲਾਸਟ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ। ਕਿਹੜੀ ਚੀਜ਼ ਇਹਨਾਂ 'ਤੇ ਅਸਰ ਕਰਦੀ ਹੈ ਉਹ ਡਿਪੈਂਡ ਕਰਦਾ ਬੱਚੇ ਦੇ ਉੱਪਰ ਅਤੇ ਉਹਦੇ ਪਰਿਵਾਰ ਦੇ ਉੱਪਰ, ਠੀਕ ਹੈ ਜੀ। ਗੁੱਡ ਟ੍ਰੀਟਮੈਂਟ ਪਲਾਨਸ ਵਿਲ ਇੰਕਲੂਡ ਕਲੋਜ਼ ਮੋਨੀਟਰਿੰਗ, ਫੋਲੋਅਪ ਐਂਡ ਮੇਕਿੰਗ ਚੇਂਜਸ। ਚੰਗੇ ਟ੍ਰੀਟਮੈਂਟ ਲਈ ਜ਼ਰੂਰੀ ਹੁੰਦਾ ਕਿ ਬੱਚੇ ਦੀ ਲਗਾਤਾਰ ਮੋਨੀਟਰਿੰਗ ਕੀਤੀ ਜਾਵੇ, ਉਹਦਾ ਫੋਲੋਅਪ ਕੀਤਾ ਜਾਵੇ, ਅਤੇ ਅਗਰ ਕੋਈ ਲੱਗੇ ਤਾਂ ਉਹਦੇ ਵਿੱਚ ਚੇਂਜ ਕੀਤੀ ਜਾਵੇ। ਤਾਂ ਪਿਆਰੇ ਵਿਦਿਆਰਥੀਓ, ਨੈਕਸਟ ਇੱਕ ਹੋਰ ਛੋਟਾ ਜਿਹਾ ਕੰਸੈਪਟ ਹੈ, ਵੇਟਿੰਗ ਚਿਲਡਰਨ। ਦੇਖੋ ਇਹ ਕੰਸੈਪਟ ਮੈਂ ਤੁਹਾਨੂੰ ਕਲੀਅਰਲੀ ਦੱਸਾਂ ਗੱਲ ਕਿ ਇਹ ਮੇਰੇ ਲਈ ਵੀ ਨਵਾਂ ਕੰਸੈਪਟ ਹੈ, ਸਿਰਫ ਤੁਹਾਨੂੰ ਪੜ੍ਹਾਉਣ ਦੇ ਲਈ। ਮੈਂ ਜਦੋਂ ਪੜ੍ਹ ਰਹੀ ਸੀ ਤਾਂ ਇਹ ਕੰਸੈਪਟ ਮੇਰੇ ਸਾਹਮਣੇ ਆਇਆ, ਤਾਂ ਮੈਨੂੰ ਛੱਡਣਾ ਜਾਇਜ਼ ਨਹੀਂ ਸਮਝਿਆ। ਵੇਟਿੰਗ ਚਿਲਡਰਨ, ਦੇਖੋ ਵੇਟਿੰਗ ਚਿਲਡਰਨ ਕਿਹੜੇ ਹੁੰਦੇ ਨੇ, ਇਹ ਬੱਚਿਆਂ ਨੂੰ ਵੀ ਸਪੈਸ਼ਲ ਕੇਅਰ ਦੀ ਹੀ ਲੋੜ ਹੁੰਦੀ ਹੈ। ਵੇਟਿੰਗ ਚਿਲਡਰਨ ਕੰਸੈਪਟ ਕੀ ਹੈ, ਜਿਹੜੇ ਬੱਚੇ ਅਡੋਪਟ ਕਰਨ ਲਈ ਵੇਟ ਕਰ ਰਹੇ ਨੇ, ਕਿਸੇ ਹਾਦਸੇ ਦੇ ਵਿੱਚ ਇਹਨਾਂ ਦੇ ਦੋਨੇ ਪੇਰੈਂਟਸ ਚਲੇ ਗਏ, ਜਾਂ ਫਿਰ ਅਸੀਂ ਕਈ ਵਾਰੀ ਕੀ ਦੇਖਦੇ ਹਾਂ, ਕਈ ਬੱਚੇ ਜਿਹੜੇ ਬੇਲੋੜੇ ਪੈਦਾ ਹੋ ਜਾਂਦੇ ਨੇ, ਤਾਂ ਪੇਰੈਂਟਸ ਉਹਨਾਂ ਨੂੰ ਔਰਫਨ ਹੋਮ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ, ਪੰਘੂੜੇ ਵਰਗੀਆਂ ਜਿਹੜੀਆਂ ਕਈ ਸੰਸਥਾਵਾਂ ਨੇ ਜਿੱਥੇ ਛੱਡ ਜਾਂਦੇ ਨੇ ਬੱਚਿਆਂ ਨੂੰ। ਤਾਂ ਇੱਦਾਂ ਦੇ ਬੱਚਿਆਂ ਨੂੰ ਕੀ ਕਰਨਾ ਹੁੰਦਾ, ਇਹ ਲੀਗਲੀ ਫ੍ਰੀ ਹੁੰਦੇ ਨੇ ਅਡੋਪਟੇਸ਼ਨ ਦੇ ਲਈ, ਦੇ ਆਰ ਇਨ ਕੇਅਰ ਆਫ ਪਬਲਿਕ ਚਾਈਲਡ ਵੈਲਫੇਅਰ ਸਿਸਟਮ, ਇਹ ਸਰਕਾਰੀ ਸੰਸਥਾ ਦੇ ਵਿੱਚ ਸਰਕਾਰ ਦੀ ਦੇਖ ਰੇਖ ਦੇ ਵਿੱਚ ਹੁੰਦੇ ਨੇ, ਇਹ ਆਪਣੇ ਬਰਥ ਹੋਮਸ ਨੂੰ ਰਿਟਰਨ ਨਹੀਂ ਕਰ ਸਕਦੇ, ਅਤੇ ਇਹਨਾਂ ਨੂੰ ਪਾਲਣ ਪੋਸ਼ਣ ਦੇ ਲਈ ਕਿਸੇ ਫੈਮਿਲੀ ਦੀ ਲੋੜ ਹੁੰਦੀ ਹੈ। ਦਿਸ ਟਰਮ ਜਨਰਲੀ ਰੈਫਰ ਟੂ ਨੋਨ ਇਨਫੈਂਟ ਸਕੂਲ ਏਜ ਚਿਲਡਰਨ, ਇਹ ਆਮ ਤੌਰ 'ਤੇ ਟਰਮ ਯੂਜ਼ ਕੀਤੀ ਜਾਂਦੀ ਹੈ ਸਕੂਲ ਏਜ ਵਾਲੇ ਬੱਚਿਆਂ ਨੂੰ, ਮਤਲਬ ਉਹਨਾਂ ਦਾ ਜਿਹੜਾ ਸ਼ਿਸ਼ੂ ਕਾਲ ਲੰਘ ਚੁੱਕੇ ਹੈ ਸਕੂਲ ਵਾਲੀ ਏਜ ਦੇ ਵਿੱਚ ਨੇ, ਅਤੇ ਹੁਣ ਇਹ ਅਵੇਲੇਬਲ ਨੇ ਅਡੋਪਸ਼ਨ ਦੇ ਲਈ ਲੀਗਲੀ। ਦੇ ਵਿਲ ਜਨਰਲੀ ਵੀ ਅੰਡਰ ਦਾ ਲੀਗਲ ਜਸਟੀਫਿਕੇਸ਼ਨ ਐਂਡ ਕੇਅਰ ਆਫ ਪਬਲਿਕ ਫੋਸਟਰ ਕੇਅਰ ਏਜੰਸੀ, ਇਹ ਜਿਹੜੀਆਂ ਭਲਾਈ ਲੋਕ ਭਲਾਈ ਸਕੀਮ ਦੇ ਅੰਡਰ ਚਲਾਈਆਂ ਜਾਂਦੀਆਂ ਏਜੰਸੀਆਂ, ਉਹਨਾਂ ਦੁਆਰਾ ਪਾਲੇ ਜਾਂਦੇ ਨੇ, ਐਂਡ ਵਿਲ ਹੈਵ ਕਮ ਇਨ ਟੂ ਫੋਸਟਰ ਕੇਅਰ ਸਿਸਟਮ ਫਾਰ ਏ ਵਰਾਇਟੀ ਆਫ ਰੀਜ਼ਨ, ਜਿਹਦੇ ਵਿੱਚ ਨਿਗਲੀਜੀਅੰਸ ਹੋ ਸਕਦੀ ਹੈ, ਅਬਡੋਨਮੈਂਟ ਮਤਲਬ ਕਿਸੇ ਚੀਜ਼ ਦਾ ਸ਼ਿਕਾਰ ਇਹ ਹੋ ਸਕਦੇ ਨੇ, ਅਬਿਊਜ਼ ਹੋ ਸਕਦੇ ਨੇ, ਜਾਂ ਫਿਰ ਕੁਛ ਫੈਮਿਲੀ ਇਨਵਾਇਰਮੈਂਟ ਦੇ ਵਿੱਚ ਡਿਸਫੰਕਸ਼ਨਿੰਗ ਕਰਕੇ ਇਹ ਬੱਚੇ ਖੋ ਸਕਦੇ ਨੇ। ਕੁੱਲ ਮਿਲਾ ਕੇ ਜੇ ਮੋਟੇ ਸ਼ਬਦਾਂ 'ਚ ਗੱਲ ਕਰੀਏ ਤਾਂ ਇਹ ਉਹ ਬੱਚੇ ਨੇ ਜਿਨ੍ਹਾਂ ਦਾ ਸ਼ਿਸ਼ੂ ਕਾਲ ਨਿਕਲ ਚੁੱਕੇ ਹੈ,
ਪੜ੍ਹਾਈ ਦੀ ਏਸਟ ਨੇ ਪਰ ਘਰ ਇਹਨਾਂ ਕੋਲ ਹੈ ਨਹੀਂ। ਇਹ ਕਿਸੇ ਸਰਕਾਰੀ ਸੰਸਥਾ 'ਚ ਪਲ ਰਹੇ ਨੇ ਅਤੇ ਵੇਟ ਕਰ ਰਹੇ ਨੇ ਕਿ ਇਹਨਾਂ ਨੂੰ ਕੋਈ ਅਡੋਪਟ ਕਰੇ। ਇਹ ਬੱਚੇ ਇਕੱਲੇ ਵੀ ਹੋ ਸਕਦੇ ਨੇ ਅਤੇ ਕਈਆਂ ਦੇ ਤਾਂ ਭੈਣ ਭਰਾ ਵੀ ਇਹਨਾਂ ਦੇ ਨਾਲ ਹੁੰਦੇ ਨੇ ਤਾਂ ਜਿਨ੍ਹਾਂ ਨੂੰ ਫਿਰ ਅਜਿਹੀ ਫੈਮਿਲੀ ਦੀ ਲੋੜ ਹੁੰਦੀ ਹੈ ਕਿ ਜਿੱਥੇ ਪੂਰੇ ਦੇ ਪੂਰੇ ਜਿਹੜੇ ਦੋ ਜਾਂ ਤਿੰਨ ਬ੍ਰਦਰ ਸਿਸਟਰਸ ਜਾਂ ਸਿਬਲਿੰਗਸ ਨੇ ਉਹਨਾਂ ਨੂੰ ਕੋਈ ਇਕੱਠਿਆਂ ਹੀ ਅਡੋਪਟ ਕਰ ਲਈ। ਕਿਉਂਕਿ ਅਗਰ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਅਡੋਪਟ ਕੀਤਾ ਜਾਂਦਾ ਫਿਰ ਇਹਨਾਂ ਦੀਆਂ ਜਿਹੜੀਆਂ ਇਮੋਸ਼ਨਲ ਪ੍ਰੋਬਲਮਸ ਹੋਰ ਹੋ ਸਕਦੀਆਂ। ਤਾਂ ਬੱਚਿਓ ਅਗਰ ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਇੱਕ ਅਜਿਹੀ ਵੀਡੀਓ ਹੈ ਜਿਹੜੀ ਕਿ ਬਹੁਤ ਸਾਰੇ ਪੇਪਰਾਂ ਦੇ ਵਿੱਚ ਕੰਮ ਆ ਸਕਦੀ ਹੈ। ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਇਹ ਬੈੱਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕਸ ਫੋਰ ਵਾਚਿੰਗ।